ਜਸ ਸ੍ਰੀ ਅਕਾਲ ਤੁਸੀਂ ਮੈਂ ਕੇਪੀ ਸਿੰਘ ਟੂ ਦਾ ਪੁਆਇੰਟ ਤੁਹਾਡਾ ਸਭ ਦਾ ਸਵਾਗਤ ਕਰਦਾ ਚੰਡੀਗੜ੍ਹ ਦੇ ਵਿੱਚ ਵੱਖਰੀ ਵਿਧਾਨ ਸਭਾ ਹਰਿਆਣਾ ਦੀ ਹੋਵੇਗੀ ਜਿਵੇਂ ਹੀ ਅਨਾਉਂਸਮੈਂਟ ਹੁੰਦੀ ਹੈ ਉਸ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਉਬਾਲ ਆ ਜਾਂਦਾ ਹੈ ਹਰਿਆਣਾ ਦੇ ਮੁੱਖ ਮੰਤਰੀ ਵੱਲੋਂ ਇੱਕ ਟਵੀਟ ਆਉਂਦਾ ਉਸ ਟਵੀਟ ਦੇ ਜਵਾਬ ਵਿੱਚ ਪੰਜਾਬ ਦੇ ਮੁੱਖ ਮੰਤਰੀ ਦਾ ਟਵੀਟ ਆਉਂਦਾ ਉਸ ਤੋਂ ਬਾਅਦ ਬਿਆਨਬਾਜ਼ੀਆਂ ਸ਼ੁਰੂ ਹੋ ਜਾਂਦੀਆਂ ਤੇ ਇਹਨਾਂ ਬਿਆਨਬਾਜ਼ੀਆਂ ਦੇ ਵਿਚਾਲੇ ਇਹ ਸਵਾਲ ਉੱਠਦਾ ਹੈ ਕਿ ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਹੱਕ ਘਟਦਾ ਜਾ ਰਿਹਾ ਹੈ केंद्र सरकार बीबीएमबी के मुद्दे पर पंजाब यूनिवर्सिटी के मुद्दे पर सारे मुद्दे इकट्ठे कर ले जाते हैं एसवेल का मुद्दा छेड़ दिया जाता तो बहुत सारे सवाल उठने शुरू हो जाते हैं विरोधी धिर कहिंदियां कि एक वक्रा इजलास सदना चाहिए सर्व पार्टी बैठक करनी चाहिए है बहुत कुछ विरोधी धिर ने कहता पर सरकार इस वक्त किहड़े एक्शन प्लान में है केंद्र सरकार किहड़ा एक्शन ले रही है तो हुण पंजाब सरकार की करेगी बहुत सारे सवाल है बड़ा सवाल यही पूछांगे हुण चंडीगढ़ ते पंजाब का हक किन बड़ा सवाल इस डिबेट के असं यह पुछांगे केंद्र वालों हरियाणा की वक्री विधानसभा लई मंजूरी ते पंजाब कित्थे कसूता फसिया यह बहुत वड्डा सवाल है तो इस सवाल पर चर्चा करांगे जिहड़ा पैनल साढ़े नाल मैं तुहाडा तारफ करवाउणा ते उस बाद डिबेट ओपन कर दवांगे आम आदमी पार्टी का स्पोक्सपर्सन इस डिबेट में नहीं पहुंचा असं इंतजार कर रहे हैं जे पहुँच जाएंगे स्वागत कर देवे जे नहीं पहुँचे तो समझ लवेंगे इस मुद्दे पर उन्होंने स्टैंड हजे स्पष्ट नहीं गा कर्नल जयवंत सिंह भारतीय जनता पार्टी स्पोक्सपर्सन है कर्नल जयवंत सिंह थोड़ा बहुत स्वागत है सर अर्शप्रीत सिंह खड़ियाल कांग्रेस स्पोक्सपर्सन है मिस्टर खड़ियाल थोड़ा बहुत स्वागत है कर्नल साहब पीर मोहम्मद श्रोमणी अकाली दल के बुलाए है पीर मोहम्मद साहब थोड़ा बहुत स्वागत है गुरतेज सिंह फॉर्मर IAS सिख स्कॉलर ने गुरतेज सिंह IAS थोड़ा बहुत स्वागत है सर कर्नल जयवंत सिंह पहला सवाल तुम्हें बनता सर आम आदमी पार्टी तो है नहीं गी कर्नल जयवंत सिंह की चंडीगढ़ के हरियाणा विधानसभा की वक्री मंजूरी ने पंजाब का हक कट गया थैंक यू केपी सिंह जी मेरा यह मानना है कि बीजेपी पंजाब का यह मानना है कि चंडीगढ़ 100% पंजाब का हिस्सा रहेगा कोई नहीं होगी पर इस वे जी गल है वो आर्बिट्रेशन च पई हुई है बिकॉज ऑफ सर्टन हिस्टोरिकल प्रॉब्लम जिन्हें असी ने क्रिएट की सैक्टर एंड स्टेट लेवल क्रिएट की हुई ने चलो मैं तो दोबारा आजूंगा तुम एक बड़ी इंपोर्टेंट गल कही है पंजाब बीजेपी का स्टैंड है मतलब जी ओवरऑल बीजेपी का स्टैंड कुछ होर है मिस्टर खड़ियाल आम आदमी पार्टी इस वक्त सीधा सीधा कह रही है कि कांग्रेस से अकाली दल सानू ना सिखाउण चंडीगढ़ का करना की है नंबर एक क्यों ना सिखाउण जे गल चीज करूंगी आम आदमी पार्टी ते बिल्कुल सिखावांगे ऑपोजिशन दे विच साडा फर्ज है गल नंबर एक अकॉर्डिंग टू लॉ ए जी चीज करन तो पहला जिहड़ी स्टेट गवर्नमेंट है उहनूं कंसल्ट करना पैंदा है बीजेपी गवर्नमेंट नूं मेरा सवाल है कि तुसीं कंसल्ट कीता पंजाब सरकार नूं या नहीं बिफोर डूइंग इट क्योंकि अकॉर्डिंग टू पंजाब रीऑर्गनाइजेशन एक्ट ते होर जिहड़े अकॉर्ड्स होए हुए है मैंडेटरी है ते दूजी गल बिकॉज पंजाब दा मेजोरिटी स्टेक है चंडीगढ़ दे विच ते ऑल स्टेक होल्डर्स are to be taken into consideration before making any changes or amendments ਦੂਜੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਤਾਂ ਇੱਥੇ ਹੈ ਨਹੀਂ ਨਹੀਂ ਉਹਨਾਂ ਨੂੰ ਮੈਂ ਪੁੱਛਦਾ ਜ਼ਰੂਰ ਕਿ ਤੁਸੀਂ ਹਾਂ ਤਾਂ ਨਹੀਂ ਕਹਿਤੀ ਇਸ ਚੀਜ਼ ਨੂੰ ਕਿਉਂਕਿ ਭਗਵੰਤ ਮਾਨ ਸਾਹਿਬ ਨੇ ਜਿਹੜਾ ਟਵੀਟ ਕੀਤਾ ਸੀਗਾ ਉਹ ਟਵੀਟ ਦੇ ਵਿੱਚ ਇਹ ਗੱਲ ਲਿਖੀ ਸੀ ਵੀ ਤੁਹਾਡੀ ਜਿਹੜਾ ਹਰਿਆਣਾ ਦੇ ਤਰਸ ਤੇ ਸਾਨੂੰ ਵੀ ਜ਼ਮੀਨ ਮਿਲਣੀ ਚਾਹੀਦੀ ਹੈ ਚੰਡੀਗੜ੍ਹ ਦੇ ਵਿੱਚ ਬੇਸਿਕਲੀ ਇੰਪਲਾਈਡਲੀ ਐਡਮਿਟ ਕਰ ਰਹੇ ਹੈ ਇਹ ਚੀਜ਼ ਠੀਕ ਹੈ ਤੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ ਤੇ ਮੈਂ ਦੂਜੀ ਗੱਲ ਇਹ ਕਹਿਣਾ ਚਾਹਣਾ ਕਿ ਆ ਤਾਂ ਆਮ ਆਦਮੀ ਪਾਰਟੀ ਨੇ ਵੀ ਇਜਾਜ਼ਤ ਦਿੱਤੀ ਜੇ ਨਹੀਂ ਦਿੱਤੀ ਤਾਂ ਉਹ ਇੰਨੀ ਕੁ ਕਮਜ਼ੋਰ ਹੈ ਕਿ ਬੀਜੇਪੀ ਉਹਨਾਂ ਨੂੰ ਸਰਕਮਵੈਂਟ ਕਰਕੇ ਬਾਈਪਾਸ ਕਰਕੇ ਕੁਝ ਵੀ ਕਰ ਸਕਦੀ ਹੈ ਤੇ ਪੈਟਰਨ ਦੇਖ ਲਓ ਪਹਿਲਾਂ ਬੀਬੀਐਮਬੀ ਫਿਰ ਸਿਕੋ ਫਿਰ ਸੈਂਟਰ ਸਰਵਿਸ ਰੂਟਸ ਫਿਰ ਪੰਜਾਬ ਯੂਨੀਵਰਸਿਟੀ ਫਿਰ ਵਿਧਾਨ ਸਭਾ ਫਿਰ ਹਾਈ ਕੋਰਟ ਜੇ ਹਰਿਆਣਾ ਨੇ ਨਵਾਂ ਵਿਧਾਨ ਸਭਾ ਬਣਾਉਣਾ ਹੈ ਪੰਚਕੂਲਾ 'ਚ ਬਣਾਵੇ ਵੈਲਕਮ ਕਰਾਂਗੇ ਹਾਈ ਕੋਰਟ ਨਵਾਂ ਬਣਾਉਣਾ ਹੈ ਪੰਚਕੂਲਾ 'ਚ ਬਣਾਉਣ ਪੰਜਾਬ ਰੀਆਰਗਨਾਈਜੇਸ਼ਨ ਐਕਟ ਵਿੱਚ ਕੈਟਾਗੋਰੀਕਲੀ ਲਿਖਿਆ ਹੋਇਆ ਹੈ बीजेपी ते कांग्रेस दोनों कसूतियां तुसी फसियां होई हैं तुसी ना तुहानूं नाल इह कहना पैंदा पंजाब कांग्रेस दा स्टैंड है उहनां नूं कहना पैंदा पंजाब बीजेपी दा स्टैंड है मिस्टर हुड्डा ने विरोध किया कि नहीं किया मिस्टर हुड्डा नूं पुछो मैं तुहानूं इह गल दस रहा
कि पंजाब दे विच जिन्ना चिर कांग्रेस पार्टी हैगी है असीं इह चीज़ नूं होण नहीं दवांगे, इहनूं चैलेंज करांगे हाई कोर्ट दे विच, सुप्रीम कोर्ट दे विच, जिथे जाणा पै जावांगे, क्योंकि इह गल जदों भगवंत मान साहब बीइंग द चीफ मिनिस्टर ऑफ पंजाब करदे कि सानूं वी दित्ता जावे, तो बेसिकली डायल्यूट कर रहे हैं पंजाब दा जिहड़ा हक है चंडीगढ़ ते, फिर किहड़े हिसाब नाल इहनां नूं करवा, बिकॉज चंडीगढ़ दे विच ना जिन्नीआं बिल्डिंग्स है कीती जिन्नी जमीन है उते सिर्फ और सिर्फ पंजाब दा हक है। चलो पंजाब दे पिंडां नूं उजाड़ के चंडीगढ़ बनिया करना सी वीर अहमद, ਤੁਹਾਡੇ ਧਿਰ ਤੇ ਬਹੁਤ ਜ਼ਿਆਦਾ ਉਮੀਦਾਂ ਲੋਕਾਂ ਨੂੰ ਕਿ ਤੁਸੀਂ ਬਹੁਤ ਤਕੜਾ ਸਟੈਂਡ ਲਓਗੇ ਇਸ ਮੁੱਦੇ ਤੇ ਪੀਰ ਮਾ ਸਾਹਿਬ, ਪਰ ਜਿਸ ਤਰੀਕੇ ਨਾਲ ਤੁਹਾਡੇ ਤੇ ਅਟੈਕ ਕੀਤਾ ਮੁੱਖ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਆਪਦੇ ਵੇਲੇ ਤਾਂ ਤੁਸੀਂ ਇੱਥੋਂ ਦਫ਼ਤਰ ਸ਼ਿਫਟ ਕਰਨੇ ਸ਼ੁਰੂ ਕਰਤੇ ਮੁਹਾਲੀ, ਤੁਸੀਂ ਨਵਾਂ ਚੰਡੀਗੜ੍ਹ ਬਣਾ ਲਿਆ, ਉਹ ਕਹਿੰਦੇ ਤੁਹਾਡਾ ਸਟੈਂਡ ਕੀ ਹੈ, ਕਹਿੰਦੇ ਸਾਨੂੰ ਨਾ ਦੱਸੋ, ਅਕਾਲੀ ਦਲ ਸਾਨੂੰ ਸਮਝਾਵੇ। ਪੀਰ ਮਾ ਸਾਹਿਬ ਦੇਖੋ, ਜਿਹੜੇ ਪਿਛਲੇ ਕਈ ਦਹਾਕੇ ਨੇ ਉਹਨਾਂ ਨੂੰ ਜੇ ਆਪਾਂ ਸਾਰੇ ਨੂੰ ਭੁੱਖੀਏ ਤੇ ਇਹ ਜਿਹੜਾ ਸੇਹ ਦਾ ਹੈਗਾ ਤਕਲਾ, ਇਹ ਅਸਲ ਦੇ ਵਿੱਚ ਤਾਂ ਕਾਂਗਰਸ ਨੇ ਇਸ ਨੂੰ ਬੀਜਿਆ ਸੀ ਔਰ ਹੁਣ ਉਹ ਸਾਰਿਆਂ ਨੂੰ ਮਜਬੂਰ ਉਹਦੇ ਉੱਤੇ ਅੱਜ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ ਆਪਣੀ ਆਪਣੀ ਉਹ ਗੱਲ ਕਰਦੇ ਨੇ, ਕਾਂਗਰਸ ਵਾਲੇ ਵੀ, ਬੀਜੇਪੀ ਵਾਲੇ ਵੀ, ਦੂਸਰੇ ਵੀ, ਲੇਕਿਨ ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਲੜਾਈ ਲੜਨੀ ਪੈਣੀ ਹੈ। ਇਹ ਲੜਾਈ ਲਈ ਹੀ ਕੱਲ ਨੂੰ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਵੀ ਬੁਲਾਈ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੀ, ਪਰ ਮੈਂ ਮਹਿਸੂਸ ਕਰਦਾ ਕਿ ਚੰਡੀਗੜ੍ਹ ਪੰਜਾਬ ਦਾ ਹੀ ਰਹਿਣਾ ਹੈ। ਵੱਖਰੀ ਗੱਲ ਹੈ ਕਿ ਇਹਦੇ ਉੱਪਰ ਕਿੰਨਾ ਸਮਾਂ ਹੋਰ ਲੱਗਦਾ ਹੈ, ਪਰ ਜਿਸ ਤਰੀਕੇ ਦੇ ਹਾਲਾਤ ਬਣੇ ਨੇ, ਸਭ ਤੋਂ ਵੱਡੀ ਅੱਜ ਤੁਸੀਂ ਵੀ ਡਿਬੇਟ ਰੱਖੀਏ, ਸਭ ਤੋਂ ਵੱਡੀ ਤਾਂ ਇਹ ਆ ਕਿ ਜਿਹੜੀ ਆਪਣੀ ਆਮ ਆਦਮੀ ਪਾਰਟੀ ਹੈ ਉਹ ਤਾਂ ਚੰਡੀਗੜ੍ਹ ਤੋਂ ਵੀ ਅੱਗੇ ਇੱਥੇ ਪੰਜਾਬ ਦਾ ਮੁੱਖ ਮੰਤਰੀ ਖੋ ਕੇ ਲੈ ਗਈ ਅੱਜ ਉਹਨਾਂ ਨੇ, ਤਾਂ ਅੱਜ ਉੱਥੇ ਜਿਹੜੇ ਦਿੱਲੀ ਤੋਂ ਉਹਨਾਂ ਨੇ ਅਬਜ਼ਰਵਰ ਲਾਏ ਸੀ, ਅੱਜ ਉਹਨਾਂ ਨੂੰ ਫੁੱਲ ਫਲੈਸ਼ ਇੱਕ ਜਿਹੜੀ ਆਰਥਿਕ ਸਲਾਹਕਾਰ ਕਮੇਟੀ ਦਾ ਚੇਅਰਮੈਨ ਬਣਾ ਕੇ ਉਹਨਾਂ ਨੇ ਬਿਠਾ ਦਿੱਤਾ। ਮੈਂ ਤਾਂ ਸਮਝ ਰਿਹਾ ਸੀ ਸ਼ਾਇਦ ਤੁਸੀਂ ਅੱਜ ਉਹਦੇ ਤੇ ਬਹਿਸ ਕਰਾਓਗੇ, ਜੇ ਮੈਂ ਉਹਦੇ ਤੇ ਬਹਿਸ ਕਰ ਲੈਂਦਾ ਪੀਰ ਮਾ ਸਾਹਿਬ, ਜੇ ਮੈਂ ਉਹਦੇ ਤੇ ਵੀ ਅੱਜ ਬਹਿਸ ਕਰ ਲੈਂਦਾ ਤੇ ਆਮ ਆਦਮੀ ਪਾਰਟੀ ਦਾ ਸਪੋਕਸਪਰਸਨ ਮੈਨੂੰ ਉਹਦੇ ਤੇ ਵੀ ਨਹੀਂ ਮਿਲਿਆ ਪੀਰ ਮਾ ਸਾਹਿਬ। ਹਾਂਜੀ ਹਾਂਜੀ, ਪਰ ਮੈਂ ਇਹੋ ਗੱਲ ਕਹਿਣਾ ਕਿ ਦੇਖੋ ਇਹ ਜਿਹੜੀਆਂ ਪਿਛਲੀਆਂ ਗਲਤੀਆਂ ਨੇ ਨਾ, ਜਿਵੇਂ ਸਾਨੂੰ ਕਹਿੰਦੇ ਆ ਕਿ ਤੁਸੀਂ ਆਪਣੀਆਂ ਗਲਤੀਆਂ ਨੂੰ ਮੰਨੋ, ਅਸੀਂ ਵੀ ਮੰਨਦੇ ਹਾਂ, ਕਾਂਗਰਸ ਨੂੰ ਸਭ ਤੋਂ ਪਹਿਲਾਂ ਆਪਣੀ ਗਲਤੀ ਮੰਨਣੀ ਪਵੇਗੀ, ਸਭ ਤੋਂ ਜ਼ਿਆਦਾ ਕੇਂਦਰ ਦੇ ਵਿੱਚ ਉਹਦਾ ਰਾਜ ਰਿਹਾ, ਪੰਜਾਬ ਦੇ ਵਿੱਚ ਉਹਦਾ ਰਾਜ, ਤੁਹਾਨੂੰ ਵੀ ਮੰਨਣਾ ਪਊਗਾ ਨਾ ਪੀਰ ਮਾ ਸਾਹਿਬ। ਪੀਰ ਮਾ ਸਾਹਿਬ ਤੁਸੀਂ ਵੀ ਐਡਮਿਟ ਕਰੋ ਨਾ, ਜੋ ਇੱਥੇ ਬਾਦਲ ਦੀ ਸਰਕਾਰ ਸੀ ਉੱਥੇ ਚੁਟਾਲਿਆਂ ਦੀ ਸਰਕਾਰ ਸੀ, ਉੱਥੇ ਐਨਡੀਏ ਦੀ ਗਵਰਨਮੈਂਟ ਸੀਗੀ, ਉਹ ਤੁਸੀਂ ਕੀ ਕਰ ਲਿਆ ਪੀਰ ਮਾ ਸਾਹਿਬ, ਤੁਸੀਂ ਕਿਉਂ ਨਹੀਂ ਐਡਮਿਟ ਕਰਦੇ? ਦੇਖੋ ਜਿਹੜੇ ਮੋਰਚੇ ਲੱਗੇ ਸੀ ਜਾਂ ਜਿਹੜਾ ਮਾਹੌਲ ਇੱਥੇ ਬਣਿਆ ਸੀ ਉਸ ਦੇ ਵਿੱਚ ਇਹਨਾਂ ਨੇ ਸਿੱਧੀ ਗੱਲ ਕਹੀ, ਜਦੋਂ ਅਨੰਦਪੁਰ ਸਾਹਿਬ ਦੇ ਮਤੇ ਤੇ ਗੱਲ ਹੋਈ, ਧਰਮਯੁੱਧ ਮੋਰਚਾ ਹੋਇਆ, ਉਹਦੇ ਵਿੱਚ ਵੀ ਇਹਨਾਂ ਕਿਹਾ ਜੀ ਇਹ ਵੇਖੋ ਜੀ ਚੰਡੀਗੜ੍ਹ ਪੰਜਾਬ ਵਾਸਤੇ ਮੰਗਦੇ ਆ ਤੇ ਇਹ ਅੱਤਵਾਦ ਲਿਆਉਂਦੇ ਆ, ਇਹ ਉਹ ਕਰਦੇ ਆ ਕਰਦੇ ਆ। ਅੱਜ ਦੇਖੋ ਅੱਜ ਸਾਰੇ ਇਹ ਮਹਿਸੂਸ ਕਰਦੇ ਨੇ ਕਿ ਸਾਡੀ ਚੰਡੀਗੜ੍ਹ ਜਿਹੜੀ ਸਾਡੀ ਰਾਜਧਾਨੀ ਉਹ ਸਾਡੇ ਕੋਲ ਹੈ ਹੀ ਨਹੀਂ, ਪੰਜਾਬ ਦੀ ਰਾਜਧਾਨੀ ਨਾ ਹੋਣਾ। ਔਰ ਜੇ ਅੱਜ ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਤੋਂ ਪਹਿਲਾਂ ਜਿਹੜੀ ਆਪਣੇ ਇਹਨਾਂ ਦੀ ਬੀਜੇਪੀ ਦੀ ਹਾਈਕਮਾਂਡ ਵੱਲੋਂ ਬਿਆਨ ਆ ਜਾਣਾ, ਫਿਰ ਹਰਿਆਣੇ ਦੀ ਸਰਕਾਰ ਵੱਲੋਂ ਬਿਆਨ ਆ ਜਾਣਾ, ਫਿਰ ਕੇਂਦਰ ਦੇ ਗ੍ਰਹਿ ਮੰਤਰੀ ਵੱਲੋਂ ਬਿਆਨ ਆ ਜਾਣਾ, ਇਹਦਾ ਮਤਲਬ ਹੈ ਕਿ ਮਿਲੀ ਭੁਗਤ ਨਾਲ ਹੀ ਸਭ ਕੁਝ ਆ ਗਿਆ। ਚਲੋ ਠੀਕ ਹੈ, ਇੱਕ ਛੋਟਾ ਬ੍ਰੇਕ ਲਊਂਗਾ, ਫਿਰ ਤੋਂ ਵਾਪਸ ਆਊਂਗਾ। ਗੁਰਤੇਜ ਸਿੰਘ ਆਈਐਸ ਇਹਨਾਂ ਕੋਲੋਂ ਵੀ ਟੇਕ ਲੈਣਾ, ਕਿਉਂਕਿ ਇਹਨਾਂ ਲਗਾਤਾਰ ਇਸ ਸੰਘਰਸ਼ ਨੂੰ ਦੇਖਿਆ ਤੇ ਦੇਖਿਆ ਕਿ ਸੰਘੀ ਢਾਂਚੇ ਲਈ ਕਿਹੜੀ ਧਿਰ ਲੜਦੀ ਰਹੀ ਹੈ ਤੇ ਅੱਜ ਉਸ ਧਿਰ ਦਾ ਸਟੈਂਡ ਕੀ ਹੈਗਾ ਤੇ ਸੰਘੀ ਢਾਂਚੇ ਦੇ ਮੁੱਦੇ ਤੇ ਪੰਜਾਬ ਦੀ ਰਾਜਧਾਨੀ ਦੇ ਮੁੱਦੇ ਤੇ ਇਸ ਪੋਲੀਟੀਕਲ ਪਾਰਟੀਆਂ ਕਰਦੀਆਂ ਕੀ ਪਈਆਂ। ਵਾਪਸ ਆ ਰਿਹਾ। ਇੱਕ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਹੁਣ ਚੰਡੀਗੜ੍ਹ ਅਤੇ ਪੰਜਾਬ ਦਾ ਹੱਕ ਕਿੰਨਾ, ਹੁਣ ਸ਼ਬਦ 'ਤੇ ਮੈਂ ਸਟ੍ਰੈਸ ਦੇ ਰਿਹਾ, ਇਸ ਸ਼ਬਦ ਨੂੰ ਧਿਆਨ ਨਾਲ ਸਮਝਿਓ। ਬੜਾ ਸਾਰਾ ਅਸੀਂ ਪੁੱਛਦੇ ਹਾਂ, ਕੇਂਦਰ ਵੱਲੋਂ ਹਰਿਆਣਾ ਦੀ ਵੱਖਰੀ ਵਿਧਾਨ ਸਭਾ ਲਈ ਮਨਜ਼ੂਰੀ ਅਤੇ ਪੰਜਾਬ ਕਿੱਥੇ ਕਸੂਤਾ ਫਸਿਆ। ਗੁਰਤੇਜ ਸਿੰਘ ਜੀ, ਤੁਸੀਂ ਇਹ ਸਾਰੇ ਸੰਘਰਸ਼ ਦੇਖੇ ਹੋਏ ਆ, ਧਰਮਯੁੱਧ ਮੋਰਚੇ ਦੇਖੇ ਹੋਏ ਆ ਤੁਸੀਂ। ਗੁਰਤੇਜ ਸਿੰਘ ਜੀ, ਸਰ ਹੁਣ ਟੇਕ ਸਿਰਫ ਕਿਸਾਨਾਂ 'ਤੇ ਰੱਖੀ ਜਾਵੇ ਕਿ ਕਿਸਾਨ ਹੀ ਇਸ ਮੁੱਦੇ ਦੇ ਲਈ ਅੱਗੇ ਆਉਣਗੇ? ਇਹ ਪੋਲੀਟੀਕਲ ਪਾਰਟੀਆਂ ਤਾਂ ਮੈਨੂੰ ਲੱਗਦਾ ਬਿਆਨਾਂ ਤੱਕ ਸੀਮਤ ਆ। ਗੁਰਤੇਜ ਸਿੰਘ ਜੀ, ਮੈਂ ਇਹਨਾਂ ਦੇ ਹੁੰਦਿਆਂ ਤੁਹਾਡੇ ਸਾਹਮਣੇ ਕਹਿ ਰਿਹਾ। ਗੁਰਤੇਜ ਸਿੰਘ ਜੀ, ਦੇਖੋ ਇਹ ਪੋਲੀਟੀਕਲ ਪਾਰਟੀਆਂ ਨੇ ਸਾਰਾ ਕੁਛ ਉਹ ਕਹਿੰਦੇ ਵੀ ਵੈਟਕਾ ਬੰਨਿਆ ਹੋਇਆ ਸੀ ਕਿਸੇ ਨੇ ਕਿ ਦਰਵਾਜ਼ੇ ਦੇ ਨਾਲ ਤੇ ਅੰਦਰ ਵੜਨ ਲੱਗਿਆ, ਉਹ ਕਹਿੰਦਾ ਮਾਰਦਾ ਤਾਂ ਨਹੀਂ, ਉਹ ਘਰਵਾਲੀ ਕਹਿਣ ਲੱਗੀ ਵੀ ਜੇ ਮਾਰਦਾ ਨਹੀਂ ਤਾਂ ਰੰਡੀ ਹੋਰ ਕਿਹਦੀ ਕੀਤੀ ਆ। ਇਹ ਸਾਰਾ ਇਹਨਾਂ ਪੋਲੀਟੀਕਲ ਪਾਰਟੀਆਂ ਦਾ ਇੱਕ ਕਜੀਆ ਹੈਗਾ ਜਿਹਨਾਂ ਨੇ ਇਸ ਪੰਜਾਬ ਨੂੰ ਨਿਹੱਥਲ ਕਰਕੇ ਰੱਖਿਆ ਹੋਇਆ।
वरना पंजाब का इन्ना स्ट्रोंग स्टैंड सीगा कि शुरू तो इन्हों इस कंसीड कर देंगे। तो एक अपने जलंधर डिवीजन के महाशाह साहबान जिन्होंने कि पंजाबी के बरखिलाफ मोर्चा वेढ लिया उन्होंने सारे कसूर हैं। सब तो पहला मास्टर दारा सिंह ने 1948 दे विच जिस वेले मांग की है पंजाबी सूबे की और ज्ञानी करतार सिंह ने कॉन्स्टिट्यूएंट असैम्बली दे विच पंजाबी सूबा मंगया तो उन्होंने कहा कि सारे पंजाब नू दी लैंग्वेज पंजाबी बना दो। दूसरा ऑल्टरनेटिव उन्होंने ये दिता सी कि जिहड़ा अंबाला डिविजन है जिसनों तुसी बाद दे विच 1857 दे विच पंजाब दे नाल ऐड कीता है इसका कुछ हिस्सा चाहो तो कट लो बार, लेकिन उन्होंने कोई इसका कुछ नहीं मनिया। और जवाहरलाल नेहरू ने 1952 दे विच एक लैक्चर दिता इतने आके पंजाब दे विच राजपुरे या पटियाले और उसने कहा कि मैं एक होर पार्टीशन हिंदुस्तान की नहीं होगा, यानी कि इन्होंने पंजाबी सूबे नू पंजाबी सूबा उन्होंने बोली के आधार के उत्ते मंगिया सी जिहड़ा कि 1920 तो कांग्रेस कहती आई सी कि जो साड़ी ताकत आ गई जो असं आजाद हो गए तो बोली के आधार उत्ते सूबे बनावांगे। फिर दूसरा जिहड़ा कोई कर्म किया सारिया पोलीटिकल पार्टियां ने यह किया इन्होंने सारिया ने उसका विरोध किया सिर्फ अकाली दल श्रोमणी अकाली दल रह गया सी मास्टर तारा सिंह जी रह गए सन जिन्होंने कि इस दे हक दे विच गल की। जेडे अपने जलंधर डिवीजन दे आर्य समाजी अखबार वगैरह सन उन्होंने दब के प्रचार किया कि अपनी बोली पंजाबी ना लिखाओ हुण सानू मेहना मारदे ने कि पंजाबी सूबा छोटा हो गया तुसीं पंजाबी सूबी बना ली असी तां पंजाबी सूबा मंगदे सां। मास्टर तारा सिंह तां सारे पंजाब नूं कहिंदा सी कि पंजाबी सूबा डिकलेयर कर दिओ। एक चक्कर व्यू बना के इन्होंने साडे कोल सारा पंजाब दा सरमाया खोया समेत चंडीगढ़ दे हुण सानू ये कहना चाहिए सारिया पार्टियां नू मिलके कि असी इन्हां दे विचों जिहड़ा तुसीं अन्याय कीता है असी किसे चीज नू मनण नू तैयार नहीं। साडा दुबारे रीऑर्गनाइजेशन दा जिहड़ा हैगा ਉਹ ਫਾਰਮੂਲਾ ਤਿਆਰ ਕਰੋ ਤੇ ਸਾਨੂੰ ਦੁਬਾਰੇ ਇਹ ਸਾਰਾ ਕੁਝ ਕਰੋ। ਨਹੀਂ ਇਹ ਪੰਜਾਬ ਇਹ ਜਿਹੜਾ ਨਹੀਂ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਜਿਹੜੀ ਗੱਲ ਗੁਰਤੇਜ ਸਿੰਘ ਜੀ ਪੁਨਰਗਠਨ ਵਾਲੀ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਦੁਬਾਰਾ ਫਾਰਮੂਲਾ ਤਿਆਰ ਕਰੋ ਸਰ ਇਹ ਪੋਸੀਬਲ ਹੈ ਸਰ ਇਹ ਸਟੈਂਡ ਲੈ ਸਕਦੀ ਅੱਜ ਦੀ ਪੋਲਿਟਿਕਸ ਕਿਉਂ ਨਹੀਂ ਪੋਸੀਬਲ ਜੇ ਇੰਨਾ ਜ਼ੁਲਮ ਤੇ ਤਸ਼ੱਦਦ ਜਿਹੜਾ ਇਹਨਾਂ ਨੇ ਕੀਤਾ ਹੈ ਸੁਪਰੀਮ ਕੋਰਟ ਤੱਕ ਸਾਡੀ ਸੁਣਵਾਈ ਨਹੀਂ ਕੋਈ ਸੁਪਰੀਮ ਕੋਰਟ ਨੇ ਪਾਣੀ ਦੇ ਮਸਲੇ ਦੇ ਉੱਤੇ ਕੋਈ ਹੱਲ ਕੱਢਣ ਨੂੰ ਤਿਆਰ ਨਹੀਂ ਹੈ ਇੰਨੇ ਸਾਲਾਂ ਤੋਂ 1978 ਤੋਂ ਸੁਪਰੀਮ ਕੋਰਟ ਦੇ ਵਿੱਚ ਮਸਲਾ ਪਿਆ ਅੱਜ ਤੱਕ ਹੱਲ ਨਹੀਂ ਕਰ ਸਕਿਆ ਜੇ ਕੋਈ ਵੀ ਔਰ ਹੁਣ ਇਸ ਵੇਲੇ ਇਹ ਪੋਜੀਸ਼ਨ ਹੈ ਕਿ ਪਿਛਲੀ ਮਰਦਮਸ਼ੁਮਾਰੀ ਦੇ ਵਿੱਚ ਸਾਰੇ ਪੰਜਾਬ ਦੇ ਲੋਕਾਂ ਨੇ ਹਿੰਦੂ ਸਿੱਖਾਂ ਨੇ ਮਿਲ ਕੇ ਆਪਣੀ ਬੋਲੀ ਪੰਜਾਬੀ ਲਿਖਾਈ ਹੈ ਤਾਂ ਸਾਰਾ ਸਮੀਕਰਨ ਸਾਰਾ ਜਿਹੜਾ ਸੀ ਪੁਰਾਣਾ ਬਦਲ ਗਿਆ ਹੁਣ ਨਵੀਂ ਸਾਨੂੰ ਅਪਰੋਚ ਇਹਦੇ ਵਾਸਤੇ ਲੈਣੀ ਚਾਹੀਦੀ ਹੈ ਸਾਨੂੰ ਇਨਸਿਸਟ ਕਰਨਾ ਚਾਹੀਦਾ ਕਿ ਸਾਡੇ ਹੱਕ ਵਾਪਸ ਦਿਓ। ਠੀਕ ਹੈ ਮੈਂ ਵਾਪਸ ਆ ਜਾਊਂਗਾ ਤੁਹਾਡੇ ਕੋਲ। ਕਰਨ ਜੈਮਨ ਸਿੰਘ ਗੁਰਤੇਜ ਸਿੰਘ ਨੇ ਜਿਹੜਾ ਸਵਾਲ ਚੁੱਕਿਆ ਬੜਾ ਵੱਡਾ ਸਵਾਲ ਹੈ ਤੁਸੀਂ ਜੇ ਇੱਦਾਂ ਮੈਨੂੰ ਜਵਾਬ ਦੇ ਦਿਓ ਪੰਜਾਬ ਬੀਜੇਪੀ ਕੀ ਗੁਰਤੇਜ ਸਿੰਘ ਹਰਾ ਦੇ ਸਵਾਲ ਨਾਲ ਇਤਫਾਕ ਰੱਖਦੀ ਹੈ ਜਾਂ ਨਹੀਂ ਪੂਰਾ ਬੀਜੇਪੀ ਵਾਲਾ ਜਵਾਬ ਤਾਂ ਤੁਸੀਂ ਮੈਨੂੰ ਦੇਣਾ ਨਹੀਂ ਕਰਨਾ ਜਾਵਾ ਸਿੰਘ ਜੀ ਬਿਲਕੁਲ ਰੱਖਦੀ ਹੈ ਜੀ ਪੰਜਾਬ ਬੀਜੇਪੀ ਦਾ ਬਿਲਕੁਲ ਦ੍ਰਿੜ ਇਹ ਰਿਸ਼ਤੇ ਹੈਗਾ ਕਿ ਚੰਡੀਗੜ੍ਹ ਇਜ਼ ਅ ਪਾਰਟ ਆਫ ਪੰਜਾਬ ਚੰਡੀਗੜ੍ਹ ਪੰਜਾਬ ਦੇ ਨਾਲ ਹੀ ਰਹੇਗਾ। ਨਹੀਂ ਇਹਨਾਂ ਸਵਾਲ ਸੁਣ ਲਓ ਸਰ ਇਹਨਾਂ ਨੇ ਕਿਹਾ ਜੇ ਪੁਨਰਗਠਨ ਵਾਲਾ ਸਾਰਾ ਮੁੱਦਾ ਹੈਗਾ ਉਸ ਨੂੰ ਦੁਬਾਰਾ ਤੋਂ ਵਿਚਾਰਿਆ ਜਾਣਾ ਚਾਹੀਦਾ ਇਹ ਕਹਿ ਰਹੇ ਗੁਰਤੇਜ ਸਿੰਘ ਜੀ ਉਹ ਨਹੀਂ ਦੁਬਾਰਾ ਵਿਚਾਰਿਆ ਜਾ ਸਕਦਾ ਮੇਰੇ ਹਿਸਾਬ ਨਾਲ ਇਹ ਮੇਰਾ ਵਿਅਕਤੀਗਤ ਮੇਰਾ ਇੰਪ੍ਰੈਸ਼ਨ ਹੈ ਕਿ ਉਹ ਦੁਬਾਰਾ ਵਿਚਾਰਿਆ ਨਹੀਂ ਜਾ ਸਕਦਾ ਪਰ ਜਿਹੜੀ ਪੰਜਾਬ ਦੀ ਐਗਜ਼ਿਸਟਿੰਗ ਪੋਜੀਸ਼ਨ ਹੈ ਇਸ ਪੋਜੀਸ਼ਨ ਨੂੰ ਸਟਰੈਂਥਨ ਕਰਨਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ ਉਹਦੇ ਵਾਸਤੇ ਪੰਜਾਬ ਇੱਕ ਹਿੱਸਾ ਹੈ ਅਟੂਟ ਹਿੱਸਾ ਹੈ ਚੰਡੀਗੜ੍ਹ ਪੰਜਾਬ ਦਾ ਉਹ ਪੰਜਾਬ ਦੇ ਵਿੱਚ ਹੀ ਤੁਸੀਂ ਵਿਰੋਧ ਕਰਦੇ ਹੋ ਹਰਿਆਣਾ ਹਰਿਆਣਾ ਦੀ ਵੱਖਰੀ ਵਿਧਾਨ ਸਭਾ ਦਾ ਵਿਰੋਧ ਕਰਦੇ ਹੋ ਕਰਨ ਜਾਵਰ ਸਿੰਘ हाँ जी बिल्कुल देखो ये हुण कोर्ट दीआं गल्लां ने इहदे विच पुरानियां जिहड़ियां एडी प्रॉब्लम आईआं होईआं ने
ਉਹਨਾਂ ਪ੍ਰੋਬਲਮਸ ਨੂੰ ਸੌਰਟ ਆਊਟ ਕਰਨ ਦੇ ਵਾਸਤੇ ਟਾਈਮ ਲੱਗਦਾ ਹੈ। ਹੁਣ ਇਹ ਬਹੁਤ ਕੰਪਲੈਕਸ ਹੋ ਗਿਆ ਪ੍ਰੋਬਲਮ। ਚਲੋ ਇੱਕ ਸਵਾਲ ਦਾ ਹੋਰ ਜਵਾਬ ਦਿਓ ਕਰਨ ਜਾਵਾਂ ਸਿੰਘ, ਇੱਕ ਸਵਾਲ ਦਾ ਹੋਰ ਜਵਾਬ ਦੇ ਦਿਓ ਕਿ ਪੰਜਾਬ ਸਰਕਾਰ ਨਾਲ ਕੰਸਲਟ ਕੀਤਾ ਗਿਆ ਇਸ ਫੈਸਲੇ ਤੋਂ ਪਹਿਲਾਂ, ਇਸ ਐਲਾਨ ਤੋਂ ਪਹਿਲਾਂ? ਇਹ ਕੰਪਲੈਕਸ ਇਸ਼ੂ ਹੈ ਕੇਪੀ ਸਿੰਘ ਜੀ, ਇਹਦੇ ਵਿੱਚ ਕੋਈ ਅੱਜ ਦਾ ਨਹੀਂ ਸ਼ੁਰੂ ਹੋਇਆ। ਪੰਜਾਬ ਹਰਿਆਣਾ ਦੇ ਵਾਸਤੇ ਇੱਕ ਅਲੱਗ ਵਿਧਾਨ ਸਭਾ, ਬਹੁਤ ਦੇਰ ਤੋਂ ਇਹਦਾ ਪ੍ਰੋਜੈਕਟ ਚੱਲਦਾ ਜਾ ਰਿਹਾ, ਕਿਉਂਕਿ ਦੋਨੋਂ ਵਿਧਾਨ ਸਭਾ ਇਕੱਠੀਆਂ ਰਹਿ ਕੇ ਉੱਥੇ ਸਪੇਸ ਦੀ ਬੜੀ ਕਮੀ ਸੀਗੀ, ਪਨੀ ਤੇ ਇੱਕ ਵਾਸਤੇ ਸੀਗੀ, ਤੇ ਅਗਰ ਇਹ ਚੀਜ਼ ਸਰ ਕੰਪਲੈਕਸ ਸੀ ਮੈਂ ਦੂਰ ਕਰਨਾ ਕਰਾਉਣਾ ਚਾਹੁੰਦਾ ਨਾ ਤੁਹਾਡੇ ਤੋਂ ਜੈਬੰਸ ਜੀ, ਤੁਸੀਂ ਤਾਂ ਹੀ ਬੈਠੇ ਹੋ, ਬੜੇ ਸਿਆਣੇ ਪੈਣੇ ਹੋ ਤੁਸੀਂ ਜੈਬੰਸ ਜੀ। ਮੈਂ ਤਾਂ ਇਹੀ ਪੁੱਛ ਰਿਹਾ ਸਰ, ਪੰਜਾਬ ਨਾਲ ਕੰਸਲਟ ਕੀਤਾ ਸੀ, ਪੰਜਾਬ ਨੂੰ ਪੁੱਛੇ ਬਿਨਾਂ ਕੀਤਾ ਗਿਆ ਜਾਂ ਪੰਜਾਬ ਨੂੰ ਪੁੱਛ ਕੇ ਕੀਤਾ ਗਿਆ? ਸਰ ਮੈਂ ਤਾਂ ਇਹੀ ਪੁੱਛ ਰਿਹਾ ਜੈਬੰਸ ਜੀ। ਇਹ ਤਾਂ ਸੈਂਟਰ ਦੀ ਡਿਸੀਜਨ ਹੈ ਜੀ। ਚਲੋ ਸੈਂਟਰ ਦਾ ਡਿਸੀਜਨ ਹੈ, ਪੰਜਾਬ ਨੂੰ ਪੁੱਛੇ ਬਿਨਾਂ ਕੀਤਾ ਗਿਆ ਕਰਨ ਜੈਬੰਸ ਜੀ, ਇਹੀ ਸਮਝ ਕੇ ਮੈਂ ਅੱਗੇ ਵਧਾਂ? ਮੈਂ ਇੰਨਾ ਹੀ ਕਹਾਂਗਾ, ਇਹ ਸੈਂਟਰ ਦੀ ਡਿਸੀਜਨ ਹੈ, ਸੈਂਟਰ ਦਾ ਡਿਸੀਜਨ। ਚਲੋ ਉਹ ਜਾਣਨ ਤੇ ਪ੍ਰੋਬਲਮ ਪਹਿਲੇ ਦਾ ਕ੍ਰੀਏਟ ਹੋਇਆ, ਇਹਦੇ ਚ ਸਾਡੇ ਹੱਥ ਬੰਨੇ ਹੋਏ ਨੇ। ਚਲੋ ਖਾਲੀ ਥਾਂ ਆਪ ਭਰਨੀ ਪੈਣੀ ਹੈ। ਅਰਸ਼ਮੀ ਖੜਿਆਲ, ਤੁਸੀਂ ਵਾਰ ਵਾਰ ਇਹ ਸਵਾਲ ਕਰਦੇ ਪਏ ਹੋ, ਕਰਨ ਜੈਪਾਲ ਸਿੰਘ ਨੇ ਸਾਫ਼ ਤੇ ਸਪਸ਼ਟ ਕਹਿਤਾ ਕਿ ਕੇਂਦਰ ਸਰਕਾਰ ਦਾ ਫੈਸਲਾ ਹੈ, ਇਸ ਤੋਂ ਅੱਗੇ ਉਹਨਾਂ ਨੇ ਇੱਕ ਸ਼ਬਦ ਨਹੀਂ ਬੋਲਿਆ। ਦੇਖੋ ਬੀਜੇਪੀ ਨੂੰ ਮੇਰਾ ਸਵਾਲ ਇਹ ਹੈ ਕਿ ਤੁਸੀਂ ਬੀਜੇਪੀ ਪੰਜਾਬ ਨੂੰ ਮੈਂ ਕਰਦਾ ਕਿ ਤੁਸੀਂ ਇਹ ਸੈਂਟਰ ਦੇ ਡਿਸੀਜਨ ਨੂੰ ਲੀਗਲ ਮੰਨਦੇ ਹੋ ਜਾਂ ਇਲੀਗਲ? ਯੈਸ ਔਰ ਨੋ ਦੇ ਵਿੱਚ ਜੈਵਨ ਸਾਹਿਬ ਜੇ ਜਵਾਬ ਦੇ ਦੇਣ, ਮੈਂ ਅੱਗੇ ਪ੍ਰੋਸੀਡ ਕਰ ਲਊਂਗਾ। ਜੈਵਨ ਜੀ ਜਵਾਬ ਦੇਣਾ ਚਾਹੁੰਦੇ ਹੋ ਸਰ? ਕੋਈ ਮਜਬੂਰੀ ਨਹੀਂ ਹੈਗੀ ਸਰ, ਨਹੀਂ ਦੇਣਾ ਚਾਹੁੰਦੇ, ਕੋਈ ਨਹੀਂ ਸਵਾਲ ਪਾਸ ਹੋਣ? ਇਹਦੇ ਵਿੱਚ ਮੈਂ ਸਿਰਫ ਇਹੋ ਹੀ ਕਹਾਂਗਾ ਕਿ ਇਸ ਵੇਲੇ ਜੋ ਸਟੇਟਸ ਹੈਗਾ ਚੰਡੀਗੜ੍ਹ ਦਾ, ਚਲੋ ਮੈਂ ਵਾਪਸ ਆ ਜਾਣਾ ਤੁਹਾਡੇ ਕੋਲ, ਵਾਪਸ ਆ ਜਾਣਾ, ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਹੁਣ ਚੰਡੀਗੜ੍ਹ ਤੇ ਪੰਜਾਬ ਦਾ ਹੱਕ ਕਿੰਨਾ, ਬਹੁਤ ਵੱਡਾ ਸਵਾਲ ਆ, ਵਾਪਸ ਆ ਕੇ ਫਿਰ ਪੁੱਛੂਗਾ। ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਵੱਡਾ ਸਵਾਲ ਅਸੀਂ ਪੁੱਛਣਾ, ਕੇਂਦਰ ਵੱਲੋਂ ਹਰਿਆਣਾ ਦੀ ਵੱਖਰੀ ਵਿਧਾਨ ਸਭਾ ਲਈ ਮਨਜ਼ੂਰੀ ਤੇ ਪੰਜਾਬ ਕਿੱਥੇ ਖਸੂਤਾ ਫਸਿਆ? ਜੈਬਲ ਜੀ ਇੱਕ ਸਵਾਲ ਦਾ ਜਵਾਬ ਦੇ ਦਿਓ ਬਸ ਸੰਖੇਪ ਦੇ ਵਿੱਚ, ਜਿਹੜਾ ਮੈਂ ਪੁੱਛ ਰਿਹਾ ਸੀ। ਮਿਸਟਰ ਖੜਿਆਲ ਨੇ ਵੀ ਸਵਾਲ ਖੜਾ ਕੀਤਾ, ਇਲੀਗਲ ਹੈ ਜਾਂ ਲੀਗਲ ਹੈ ਜੋ ਸੈਂਟਰ ਗਵਰਨਮੈਂਟ ਨੇ ਕੀਤਾ? ਸਰ ਸਿੰਪਲ ਸਵਾਲ ਜੀ, ਇਸ ਗੱਲ ਦੇ ਵਿੱਚ ਲੀਗੈਲਿਟੀ ਤੇ ਇਲੀਗੈਲਿਟੀ ਕੋਈ ਮਤਲਬ ਨਹੀਂ ਹੈ। ਅਗਰ ਕੋਈ ਇਲੀਗੈਲਿਟੀ ਹੈਗੀ ਹੈ, ਖੜਿਆਲ ਸਾਹਿਬ ਕਹਿੰਦੇ ਨੇ ਕੋਰਟ ਜਾਣ ਕੇ ਦੇਖ ਲਵਾਂਗੇ ਉਹ ਕਿਹੜੀ ਦਲੀਲ ਲੈ ਕੇ ਜਾਂਦੇ ਨੇ ਕੋਰਟ ਦੇ ਵਿੱਚ। ਚਲੋ ਇਹ ਤੁਹਾਡਾ ਬੜਾ ਬੜਾ ਵਧੀਆ ਚੈਲੰਜ ਹੈ ਕਰਨ ਜੈਮਨ ਸਿੰਘ, ਫਾਰਮਲ ਐਜੂਕੇਸ਼ਨ ਵੇਲੇ ਵੀ ਤੁਸੀਂ ਇਹੀ ਚੈਲੰਜ ਕਰਦੇ ਸੀਗੇ, ਅੱਜ ਵੀ ਇਹੀ ਚੈਲੰਜ ਹੈ। ਇਹਦਾ ਮਤਲਬ ਤੁਸੀਂ ਕਿਤੇ ਨਾ ਕਿਤੇ ਮੰਨਦੇ ਹੋ ਕਿ ਪੋਲੀਟੀਕਲ ਸਾਰੀ ਸਟ੍ਰੈਟਜੀ ਬਣਾਈ ਜਾ ਰਹੀ ਹੈ ਜਿਹਦੇ ਵਿੱਚ ਪੰਜਾਬ ਕੁਛ ਨਹੀਂ ਕਰ ਪਾ ਰਿਹਾ, ਇਹੀ ਕਹਿਣਾ ਚਾਹ ਰਹੇ ਹੋ ਕਰਨ ਜੈਮਨ ਸਿੰਘ? ਨਹੀਂ ਮੈਂ ਇਹ ਨਹੀਂ, ਮੈਂ ਸਭ ਤੋਂ ਪਹਿਲੇ ਆ ਕੇ ਇਹੋ ਹੀ ਕਿਹਾ ਸੀਗਾ ਕੇਪੀ ਸਿੰਘ ਜੀ ਕਿ ਬੀਜੇਪੀ ਪੰਜਾਬ ਸਮਝਦੀ ਹੈ ਕਿ ਪੂਰਾ ਚੰਡੀਗੜ੍ਹ ਪੰਜਾਬ ਦਾ ਹਿੱਸਾ ਹੈ ਤੇ ਅਸੀਂ ਉਹ ਸਟੈਂਡ ਦੇ ਉੱਤੇ ਫਾਰਮ ਹੈਗੇ ਹਾਂ, ਅਸੀਂ ਉਸੇ ਤਰੀਕੇ ਦੇ ਨਾਲ ਸੈਂਟਰ ਨੂੰ ਐਡਵਾਈਸ ਕਰਾਂਗੇ। ਬਾਕੀ ਇਹ ਯੂਨੀਅਨ ਟੈਰੇਟਰੀ ਹੈ, ਯੂਨੀਅਨ ਟੈਰੇਟਰੀ ਦੀਆਂ ਆਪਣੀਆਂ ਕੰਪਲਸ਼ਨਸ ਨੇ, ਐਸੀਆਂ ਕੰਪਲਸ਼ਨ ਨੇ ਜਿਹੜੀਆਂ ਅਸੀਂ ਨਹੀਂ ਬਣਾਈਆਂ ਤੇ ਉਹਨਾਂ ਦੇ ਵਾਸਤੇ ਇਹ ਡਿਸੀਜਨ ਹੋਈ ਹੈ। ਤੇ ਚਲੋ ਇੱਕ ਸਵਾਲ ਦਾ ਜਵਾਬ ਦੇ ਦਿਓ, ਉਸ ਤੋਂ ਬਾਅਦ ਮੈਂ ਮਿਸਟਰ ਖੜਿਆਲ ਕੋਲ ਜਾਣਾ। ਕਦੇ ਪੰਜਾਬ ਬੀਜੇਪੀ ਨੇ ਚੰਡੀਗੜ੍ਹ ਦੇ ਲਈ ਕਦੇ ਕੋਈ ਪ੍ਰੋਟੈਸਟ ਕੀਤਾ, ਕਦੇ ਕੋਈ ਚਿੱਠੀ ਕੇਂਦਰ ਨੂੰ ਲਿਖੀ ਹੈ ਕਿ ਚੰਡੀਗੜ੍ਹ ਪੰਜਾਬ ਦਾ? ਤੁਸੀਂ ਜਦੋਂ ਤੁਹਾਡੀ ਆਪਦੀ ਗਵਰਨਮੈਂਟ ਹੋਵੇ ਸਰ, NDA ਦੀ ਸਰਕਾਰ ਹੋਵੇ ਜਦੋਂ, ਉਦੋਂ ਸਰ ਕਰਨ ਜੈਵਨ ਸਿੰਘ? ਅਸੀਂ ਹਮੇਸ਼ਾ ਡਿਬੇਟ ਦੇ ਉੱਤੇ ਆ ਕੇ ਵੀ ਤੇ ਹਰ ਜਗ੍ਹਾ ਦੇ ਵਿੱਚ ਸਾਡਾ ਸਰ ਮੇਰਾ ਸਿੰਪਲ ਸਵਾਲ ਹੈ ਮੇਰਾ ਸਵਾਲ ਧਿਆਨ ਨਾਲ ਸੁਣੋ ਕਰਨ ਜੈਵਨ ਸਿੰਘ, ਤੁਸੀਂ ਬਹੁਤ ਸਿਆਣੇ ਹੋ ਸਰ, ਮੈਂ ਓਪਨਲੀ ਇਹ ਗੱਲ ਐਡਮਿਟ ਕਰਦਾ ਸਰ, ਬਹੁਤ ਸਿਆਣੇ ਹੋ, ਸੁਲਝੇ ਹੋਏ ਹੋ ਸਰ ਤੁਸੀਂ। ਮੈਂ ਇੱਕੋ ਸਿੰਪਲ ਸਵਾਲ ਕੀਤਾ, ਜਦੋਂ ਤੁਹਾਡੀ NDA ਦੀ ਗੌਰਮੈਂਟ ਹੁੰਦੀ ਹੈ ਸੈਂਟਰ ਦੇ ਵਿੱਚ, ਉਦੋਂ ਕੀ ਕਦੇ ਤੁਸੀਂ ਪੰਜਾਬ BJP ਨੇ ਪ੍ਰੋਟੈਸਟ ਕੀਤਾ ਕਿ ਚੰਡੀਗੜ੍ਹ ਪੰਜਾਬ ਦਾ, ਜਾਂ ਕੋਈ ਚਿੱਠੀ ਕੇਂਦਰ ਨੂੰ ਲਿਖੀ ਹੋਵੇ? ਸਰ ਬੜਾ ਸਧਾਰਨ ਸਵਾਲ ਹੈ ਸਰ। ਬਿਲਕੁਲ, ਬਹੁਤ ਚੰਗਾ ਸਵਾਲ ਹੈ KP ਸਿੰਘ ਜੀ। ਅਸੀਂ ਹਮੇਸ਼ਾ ਆਪਣਾ ਸਟੈਂਡ ਇਹੋ ਰੱਖਿਆ ਹੈ ਕਿ ਚੰਡੀਗੜ੍ਹ ਪੰਜਾਬ ਦਾ ਹਿੱਸਾ ਹੈਗਾ, BJP ਪੰਜਾਬ ਦਾ ਇਹੋ ਸਟੈਂਡ ਰਿਹਾ। ਚਲੋ ਤੁਹਾਡੀ ਗੱਲ ਮੰਨ ਲਈ ਸਰ, ਕਰਨ ਜੈਬਲ ਸਿੰਘ, ਸਟੈਂਡ ਡਾਕੂਮੈਂਟਡ ਹੈ ਸਰ? ਬਿਲਕੁਲ, ਇਹੀ ਸਾਡਾ ਸਟੈਂਡ ਹੈ। ਚਲੋ ਠੀਕ ਹੈ ਸਰ, ਠੀਕ ਹੈ। ਹਾਂ ਮਿਸਟਰ ਕਟਿਆਰ, ਫਟਾਫਟ ਪਲੀਜ਼। ਨੰਬਰ 1, ਜੇ ਦੇਖੋ BJP ਪੰਜਾਬ ਇਸ ਚੀਜ਼ ਨੂੰ ਗਲਤ ਸਮਝਦੀ ਹੈ ਕਿ ਜਿਹੜੀ ਜ਼ਮੀਨ ਹੈ ਉਹ ਹਰਿਆਣਾ ਨੂੰ ਨਹੀਂ ਦਿੱਤੀ ਜਾਣੀ ਚਾਹੀਦੀ ਸੀ, ਤੇ ਇਹਨਾਂ ਨੂੰ ਇਹ ਚੀਜ਼ ਨੂੰ ਕਾਲ ਆਊਟ ਕਰਨਾ ਚਾਹੀਦਾ ਸੀ, ਕਹਿਣਾ ਚਾਹੀਦਾ ਸੀ ਵੀ BJP ਜਿਹੜੀ ਸਾਡੀ ਸਰਕਾਰ ਹੈ ਉਹ ਗਲਤ ਕਰ ਰਹੀ, ਬਿਕੋਜ਼ ਅਸੀਂ ਆਪੋਜੀਸ਼ਨ ਦੇ ਵਿੱਚ ਹੈ। ਜੇ ਇਹ ਹੋ ਜਾਂਦਾ ਸਟੇਟਸ ਦੇ ਵਿੱਚ, ਡਿਫਰੈਂਸ ਇਨ ਓਪੀਨੀਅਨ ਹੋ ਸਕਦਾ, ਬਿਕੋਜ਼ ਹਰਿਆਣਾ BJP ਆਪਦਾ ਦੇਖੂ, ਪੰਜਾਬ BJP ਆਪਦਾ ਦੇਖੂ, ਬਟ ਸਿਰਫ ਕਹਿਣਾ
ਤੇ ਉਹਨੂੰ ਕਰਨਾ ਨਾ ਤਾਂ ਲੋਕਾਂ ਦੀ ਅੱਖਾਂ ਦੇ ਵਿੱਚ ਧੂੜ ਚੁੱਕਣ ਵਾਲੀ ਗੱਲ ਹੋ ਜਾਂਦੀ ਹੈ। ਤੇ ਦੂਜੀ ਗੱਲ ਜੇ ਤੁਸੀਂ ਕਹਿ ਰਹੇ ਹੋ ਵੀ ਜ਼ਮੀਨ ਨਹੀਂ ਦੇਣੀ ਚਾਹੀਦੀ ਸੀ ਤਾਂ ਐਟਲੀਸਟ ਉਹ ਤਾਂ ਕੋਈ ਜ਼ਮੀਨ ਨਹੀਂ ਦੇਣੀ ਚਾਹੀਦੀ ਸੀ। ਕਹਿਣਾ ਵੀ ਪੰਜਾਬ ਤੇ ਪੰਜਾਬ ਦਾ ਚੰਡੀਗੜ੍ਹ ਤੇ ਆਕੇ ਇਜ਼ ਨਾਟ ਸਫੀਸ਼ੀਐਂਟ। ਜੇ ਤੁਸੀਂ ਇਹ ਕਹਿ ਰਹੇ ਹੋ ਵੀ ਉਹ ਗਲਤ ਐਟਲੀਸਟ ਸੇ ਦਾ ਫੁੱਲ ਸੈਂਟੈਂਸ ਵੀ ਜ਼ਮੀਨ ਦੇ ਨਾਲ ਗਲਤ ਹੈ ਤੇ ਵੀ ਅਪੋਜ਼ ਇਟ ਐਂਡ ਇਫ ਯੂ ਡੂ ਅਪੋਜ਼ ਇਟ ਉਹਨੂੰ ਐਟਲੀਸਟ ਕੁਝ ਲਿਖਣਾ ਚਾਹੀਦਾ ਸੀਗਾ ਨਾ ਕੁਝ ਲਿਖਿਆ ਗਿਆ ਐਟਲੀਸਟ ਕੁਝ ਕਹਿਣਾ ਚਾਹੀਦਾ ਸੀਗਾ ਨਾ ਕਿਹਾ ਗਿਆ ਪ੍ਰੋਟੈਸਟ ਕਰਨੀ ਚਾਹੀਦੀ ਸੀ ਉਹ ਵੀ ਨਹੀਂ ਕੀਤੀ ਗਈ ਤੇ ਆਪਦੀ ਗਵਰਨਮੈਂਟ ਦੇ ਖਿਲਾਫ ਇੱਕ ਵਿਰੋਧ ਜਤਾਉਂਦੇ ਐਟਲੀਸਟ ਇੱਕ ਜੇ ਨਹੀਂ ਤੁਸੀਂ ਟੋਲਦੇ ਸੀ ਬਹੁਤ ਹਾਰਸ਼ ਹੋਵੇ ਜੁਗੜਾ ਬੰਦਾ ਨਹੀਂ ਤਾਂ ਪੀਸ ਫਾਈਜ਼ਰ ਆਲਸੋ। ਦੂਜੀ ਗੱਲ ਜਿਹੜਾ ਪ੍ਰਪੋਜ਼ਲ ਬੀਜੇਪੀ ਦਾ ਕੇਪੀ ਜੀ ਬੜੀ ਜਲਦੀ ਮਨਜ਼ੂਰ ਹੋ ਜਾਂਦਾ ਹੈ ਇਹ ਸਾਡੇ ਵਾਲਾ ਮੈਨੂੰ ਲੱਗਦਾ ਪ੍ਰਪੋਜ਼ਲ ਥੋੜਾ ਲੰਬੇ ਰਾਹ ਤੋਂ ਜਾਂਦਾ ਹੈ ਜਿਹੜਾ 8-8 ਸਾਲ 9-9 ਸਾਲ ਲੱਗ ਜਾਂਦੇ ਹੈ ਬੀਜੇਪੀ ਵਾਲਾ ਸ਼ਾਰਟਕਟ ਤੋਂ ਚਲਾ ਜਾਂਦਾ ਵੀ ਨਾਲ ਦੀ ਨਾਲ ਜਿਹੜਾ ਆਰਡਰ ਵੀ ਹੋ ਜਾਂਦਾ ਹੈ ਤੇ ਇੰਪਲੀਮੈਂਟੇਸ਼ਨ ਵੀ ਹੋ ਜਾਂਦੀ ਹੈ। ਫੋਰ ਐਗਜ਼ਾਮਪਲ 295AA ਸੈਕਸ਼ਨ ਜਿਹੜਾ ਹੈਗਾ ਆਈਪੀਸੀ ਦਾ ਵੀ ਕੋਈ ਬੇਅਦਬੀ ਕਰੇ ਤਾਂ ਉਹਨੂੰ ਉਮਰ ਕੈਦ ਹੋਣੀ ਚਾਹੀਦੀ ਹੈ ਪ੍ਰਪੋਜ਼ਲ ਭੇਜੇ ਕਿੰਨਾ ਚਿਰ ਹੋ ਗਿਆ। ਚਲੋ ਚਲੋ ਇਹ ਇਸ਼ੂ ਨਹੀਂ ਹੈਗਾ ਮਿਸਟਰ ਖੜਾਲੇ ਇਸ਼ੂ ਨਹੀਂ ਹੈਗਾ ਅੱਜ ਮਿਸਟਰ ਖੜਾਲੇ ਇਸ਼ੂ ਨਹੀਂ ਹੈਗਾ ਅੱਜ ਮਿਸਟਰ ਖੜਾਲੇ ਇਸ਼ੂ ਨਹੀਂ ਇਹ ਇਸ਼ੂ ਨਹੀਂ ਹੈਗਾ ਅੱਜ ਮੇਰਾ ਸਿੱਧਾ ਸਵਾਲ ਹੈ ਤੁਸੀਂ 1 ਮਿੰਟ ਮਿਸਟਰ ਖੜਾਲੇ 1 ਮਿੰਟ ਸੁਣ ਲਓ ਨਾ ਮਿਸਟਰ ਖੜਾਲੇ ਸੁਣ ਤਾਂ ਲਓ ਨਾ ਤੁਸੀਂ ਕਰ ਲੈਂਦੇ ਯੂਪੀਐਨਏ ਸਰ ਰਹੀ ਹੈ ਤੁਸੀਂ ਕੀ ਕਿਤੇ ਦਿੱਤਾ ਪੰਜਾਬ ਨੂੰ ਤੁਸੀਂ ਕਰ ਲੈਂਦੇ ਬਿਲਕੁਲ ਕੀਤਾ ਹੈ ਅਸੀਂ ਮੇਕ ਸ਼ੋਰ ਕੀਤਾ ਹੈ ਕਿ ਪੰਜਾਬ ਦੀ ਪ੍ਰਾਇੋਰਟਾਈਜ਼ ਕੀਤੀ ਜਾਵੇ ਨਾਲੇ ਟੂ ਰੌਂਗਸ ਡੋਨਟ ਮੇਕ ਅ ਰਾਈਟ ਨਾਲ ਦੂਜੀ ਗੱਲ ਅਸੀਂ ਕੀ ਗੱਲ ਕਹਿ ਰਹੇ ਹਾਂ ਵੀ ਟੂ ਆ ਤੁਸੀਂ ਕਹਿ ਰਹੇ ਹੋ ਰਿਲੇਵੈਂਟ ਰਿਲੇਵੈਂਟ ਕਿਵੇਂ ਪ੍ਰਪੋਜ਼ਲ ਹਰਿਆਣਾ ਨੇ ਭੇਜਿਆ ਤਾਂ ਮਨਜ਼ੂਰ ਹੋ ਗਿਆ ਕਿਉਂਕਿ ਬੀਜੇਪੀ ਸਰਕਾਰ ਹੈ ਪੰਜਾਬ ਕੋਈ ਪ੍ਰਪੋਜ਼ਲ ਭੇਜੇ ਕਿਉਂਕਿ ਬੀਜੇਪੀ ਸਰਕਾਰ ਨੇ ਤਾਂ ਮਨਜ਼ੂਰ ਨਹੀਂ ਹੋਊਗਾ ਜੇ ਸਟੈਪ ਵਾਲੇ ਟ੍ਰੀਟਮੈਂਟ ਤਾਂ ਹੋਰ ਕੀ ਹੁੰਦਾ ਸਟੈਪ ਵਾਲੇ ਟ੍ਰੀਟਮੈਂਟ ਦਾ ਬਾਅਦ ਠੀਕ ਹੈ ਡਿਸਕ੍ਰਿਮੀਨੇਸ਼ਨ ਕਿਉਂ ਹੋ ਗਿਆ। ਚੌਥੀ ਗੱਲ ਵਿਧਾਨ ਸਭਾ ਤੇ ਹਾਈ ਕੋਰਟ ਜਿਹੜਾ ਹੈ ਮੈਂ ਪੰਜਾਬ ਗਵਰਨਮੈਂਟ ਨੂੰ ਅਜੇ ਵੀ ਅਪੀਲ ਕਰੂੰਗਾ ਥੋੜਾ ਸਟੈਂਡ ਇਹ ਹੋਣਾ ਚਾਹੀਦਾ ਜੋ ਵੀ ਲੋਕ ਦੇਖ ਰਹੇ ਇਹ ਚੀਜ਼ ਕੇ ਕਹਿਣ ਕਿ ਗਵਰਨਮੈਂਟ ਕਵੇ ਹਾਈ ਕੋਰਟ ਜਿਹੜਾ ਹੈਗਾ ਹੈ ਜਿੱਥੇ ਹੈਗਾ ਹੈ ਤੇ ਵਿਧਾਨ ਸਭਾ ਹੈਗੀ ਹੈ ਉਹਨੂੰ ਅਸੀਂ ਰੈਨੋਵੇਟ ਕਰ ਲਾਂਗੇ ਉਹ ਸਾਡੇ ਕੋਲ ਹੋਵੇ ਤੇ ਵਿਧਾਨ ਸਭਾ ਹਰਿਆਣੇ ਦੀ ਤੇ ਹਾਈ ਕੋਰਟ ਵਿਧਾਨ ਸਭਾ ਹਾਈ ਕੋਰਟ ਹਰਿਆਣੇ ਦਾ ਦੈਟ ਕੈਨ ਬੀ ਸ਼ਿਫਟਡ ਟੂ ਚਲੋ ਠੀਕ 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 ਲੇਕਿਨ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਤੇ ਲੌਂਗੋਵਾਲ ਅਕਾਰਡ ਇਹਨੂੰ ਵੈਲਿਡ ਨਹੀਂ ਕਰਨਾ ਚਾਹੀਦਾ। ਅਕਾਲੀ ਦਲ ਦਾ ਵੀ ਮੈਂ ਇੱਕ ਦੱਸਦਾ ਇਹ ਬੀਜੇਪੀ ਦੇ ਭਾਈਵਾਲ ਸੀਗੇ ਅਲਾਈਅੰਸ ਪਾਰਟਨਰ ਸੀਗੇ ਇਹਨਾਂ ਨੇ ਕਿਉਂ ਨਹੀਂ ਬੀਜੇਪੀ ਨੂੰ ਕਿਹਾ ਵੀ ਰੈਟੀਫਾਈ ਕੀਤਾ ਜਾਵੇ ਇਹਨੂੰ ਅਪਰੂਵ ਕੀਤਾ ਜਾਵੇ 1986 ਦੇ ਵਿੱਚ ਠੀਕ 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 ਹੈ ਠੀਕ ਹੈ ਠੀਕ ਹੈ ਤੁਸੀਂ ਮੈਨੂੰ ਇਹ ਲੱਗਦਾ ਪਿਆ ਪੀਰ ਮੁਹੰਮਦ ਸਾਹਿਬ ਤੁਸੀਂ ਸਾਰੇ ਲੋਕ ਹੀ ਪਾਸ ਦੇ ਕੇ ਖੇਡਦੇ ਪਏ ਹੋ ਪਤਾ ਨਹੀਂ ਕਿਉਂ ਮੈਨੂੰ ਇਹ ਲੱਗਦਾ ਪਿਆ ਪੀਰ ਮੁਹੰਮਦ ਸਾਹਿਬ। ਦੇਖੋ ਜੀ ਜੋ ਇਸ ਵੇਲੇ ਹਾਲਾਤ ਬਣ ਰਹੇ ਨੇ ਦੇਸ਼ ਦੇ ਅੰਦਰ ਖਾਸ ਕਰਕੇ ਪੰਜਾਬ ਦੇ ਹਾਲਾਤ ਮੈਨੂੰ ਇਹ ਲੱਗਦਾ ਕਿ ਉਹ 82-84 ਵਾਲੇ ਦੌਰ ਦੇ ਵਿੱਚ ਫਿਰ ਪੰਜਾਬ ਦੀਆਂ ਮੰਗਾਂ ਨੂੰ ਲੈ ਕੇ ਤੇ ਪੰਜਾਬ ਦੇ ਸਾਰੇ ਮਾਹੌਲ ਨੂੰ ਉਸੇ ਤਰੀਕੇ ਨਾਲ ਲੋਕ ਵੇਖ ਰਹੇ ਨੇ ਔਰ ਮਹਿਸੂਸ ਵੀ ਕੀਤਾ ਜਾ ਰਿਹਾ ਕਾਰਨ ਕੀ ਹੈ ਪੀਰ ਮਸਾ ਮਾਫ ਕਰਨਾ ਇੰਟਰਪਟ ਕਰ ਰਿਹਾ ਤੁਹਾਨੂੰ ਪੀਰ ਮਸਾ ਤੁਸੀਂ ਇਹ ਗੱਲਾਂ ਇੱਕ ਮਿੰਟ ਪੀਰ ਮਸਾ ਸੁਣ ਤਾਂ ਲਓ ਨਾ ਸਰ ਮੈਂ ਤੁਹਾਡੀ ਗੱਲ ਹੀ ਅੱਗੇ ਵਧਾਉਂਗਾ ਸਰ ਪੀਰ ਮਸਾ ਤੁਸੀਂ ਇਹ ਗੱਲਾਂ ਜਦੋਂ ਕਹਿੰਦੇ 82-84 ਵਾਲਾ ਮਾਹੌਲ ਬਣ ਰਿਹਾ ਇਹੋ ਲੱਗਦਾ ਕਿ ਤੁਸੀਂ ਪੰਜਾਬ ਨੂੰ ਖੁਦ ਡਰਾ ਰਹੇ ਹੋ ਜਾਂ ਪੰਜਾਬ ਨੂੰ ਜਾਗਰੂਕ ਕਰ ਰਹੇ ਹੋ ਮੈਨੂੰ ਇਹ ਚੀਜ਼ ਸਮਝਾ ਦਿਓ ਨਾ ਸਰ ਕਿਉਂਕਿ ਪੀਰ ਮਸਾ ਜਦੋਂ ਇੱਕ ਸੁਣ ਲਓ ਨਾ ਸਰ ਪੂਰਾ ਸਵਾਲ ਸੁਣ ਲਓ ਪੀਰ ਮਸਾ ਜਦੋਂ ਇੱਕ ਪੋਲੀਟੀਸ਼ੀਅਨ ਇਹ ਗੱਲ ਕਹਿੰਦਾ ਨਾ ਕਿ 84 ਵਾਲਾ ਮਾਹੌਲ ਬਣ ਰਿਹਾ ਜਾਂ 82 ਵਾਲਾ ਮਾਹੌਲ ਬਣ ਰਿਹਾ ਇਹ ਲੋਕ ਇਹ ਕਹਿੰਦੇ ਆ ਕਿ ਇਹਨਾਂ ਨੇ ਵੋਟਾਂ ਲੈਣੀਆਂ ਤਾਂ ਇਹੋ ਜਿਹੇ ਬਿਆਨ ਦਿੰਦੇ ਆ ਪੀਰ ਮਸਾ ਸਾਹਿਬ ਦੇਖੋ ਹੁਣ ਵੋਟਾਂ ਦਾ ਕੋਈ ਮਸਲਾ ਨਹੀਂ ਹੈਗਾ ਸਾਡੇ ਸਾਰੀਆਂ ਰਾਜਨੀਤਿਕ ਪਾਰਟੀਆਂ ਦੀ ਬਹੁਤ ਮੈਂ ਕਹਿੰਦਾ ਬਲੰਡਰ ਗਲਤੀ ਹੈ ਜਿਹਦੇ ਵਿੱਚੋਂ ਇੱਥੇ ਇੱਕ ਸਰਕਾਰ ਬਣੀ ਹੈ ਜਿਸ ਸਰਕਾਰ ਨੂੰ ਕੋਈ ਇੱਥੋਂ ਦਾ ਨਹੀਂ ਉਹਨੂੰ ਸਮਝ ਹੈਗੀ ਉਹ ਠੀਕ ਹੈ MLA ਬਣ ਗਏ ਮਿਨਿਸਟਰ ਬਣ ਗਏ ਮੁੱਖ ਮੰਤਰੀ ਬਣ ਗਏ ਲੇਕਿਨ ਉਹਨਾਂ ਨੂੰ ਚਲਾਉਣ ਵਾਲੇ ਜਿਹੜੇ ਰਿਮੋਟ ਕੰਟਰੋਲ ਦੇ ਵਿੱਚ ਬੈਠੇ ਆ ਉਹ ਵੀ ਪ੍ਰਧਾਨ ਮੰਤਰੀ ਦੀ ਕੁਰਸੀ ਦੇਖ ਰਹੇ ਨੇ ਤੇ ਪੰਜਾਬ ਨੂੰ ਐਕਸਪੈਰੀਮੈਂਟ ਲੈਬ ਬਣਾਇਆ ਜਾ ਰਿਹਾ ਉਵੇਂ ਹੀ ਮੈਂ 84-82 ਦੀ ਗੱਲ ਕੋਈ ਹਵਾ ਨਹੀਂ ਬਣਾ ਕੇ ਪੇਸ਼ ਕਰ ਰਿਹਾ ਮੈਂ ਦਿਖਾਂਤ ਦੀ ਗੱਲ ਕਰ ਰਿਹਾ ਕਿ ਉਸ ਦਿਖਾਣ ਦੇ ਵਿੱਚ ਵੱਲ ਨੂੰ ਫਿਰ ਦੁਬਾਰਾ ਧਕੇਲਿਆ ਜਾ ਰਿਹਾ ਹੈ ਜਿਸ ਤਰੀਕੇ ਨਾਲ ਤੁਸੀਂ ਦੇਖੋ ਭਾਖੜਾ ਡੈਮ ਦੀ ਗੱਲ ਕਰ ਲਓ ਇੱਥੇ BSF ਦੀ ਜਿਹੜੀ 50 ਕਿਲੋਮੀਟਰ ਦੇ ਘੇਰੇ ਦੀ ਗੱਲ ਕਰ ਲਓ ਇੱਥੇ ਹੁਣ ਚੰਡੀਗੜ੍ਹ ਦੇ ਵਿੱਚ ਵੱਖਰੀ ਰਾਜਧਾਨੀ ਬਣਾਉਣ ਦੀ ਗੱਲ ਕਰ ਲਓ ਇੱਥੇ CM ਹੁੰਦਿਆਂ ਹੋਇਆ ਕੋਈ ਬਾਹਰੋਂ ਬੰਦਾ ਲਿਆ ਕੇ ਤੇ ਉਹਨੂੰ ਸਾਰੀਆਂ ਪਿਛਲੇ ਪਰਦੇ ਦੇ ਵਿੱਚ ਲਿਜਾ ਕੇ ਪਾਵਰਾਂ ਦੇਣ ਦੀ ਗੱਲ ਕਰ ਲਓ ਇਹ ਸਾਰਾ ਕੁਝ ਜਿਹੜਾ ਹੈ ਇਹ ਪੰਜਾਬ ਦੇ ਨਾਲ ਬੇਵਸੀ ਦੇ ਕਰਕੇ ਹੋ ਰਿਹਾ ਚਲੋ ਠੀਕ ਪੰਜਾਬ ਨੂੰ ਬੇਵਸੀ ਕੀਤਾ ਜਾ ਰਿਹਾ ਠੀਕ ਹੈ ਗੁਰਤੇਜ ਸਿੰਘ ਜੀ ਆਮ ਆਦਮੀ ਪਾਰਟੀ ਕੋਈ ਬੁਲਾਰਾ ਨਹੀਂ ਹੈਗਾ ਸਾਡੇ ਕੋਲ ਇਸ ਵਕਤ ਹੋ ਸਕਦਾ ਅਗਲੀ ਡਿਬੇਟ ਵਿੱਚ ਕੋਈ ਆ ਜਾਵੇ ਗੁਰਤੇਜ ਸਿੰਘ ਜੀ ਸਵਾਲ ਇਹ ਹੈਗਾ ਜੋ ਬੀਜੇਪੀ ਇਸ ਵਕਤ ਕਾਊਂਟਰ ਦੇ ਰਹੀ ਹੈ ਆਮ ਆਦਮੀ ਪਾਰਟੀ ਦੇ ਜੇ ਸਪੋਕਸਪਰਸਨ ਇੱਥੇ ਬੈਠਾ ਹੁੰਦਾ ਮੇਰਾ ਤਾਂ ਬਹੁਤਾ ਹਿੱਸਾ ਕਾਊਂਟਰ ਇਹੀ ਹੋਣਾ ਸੀ ਗੁਰਤੇਜ ਸਿੰਘ ਜੀ ਕਿ ਤੁਸੀਂ ਤੁਹਾਨੂੰ ਵੱਖਰਾ ਲੱਗਦਾ ਕੋਈ ਹੋਰ ਕਾਊਂਟਰ ਹੋਣਾ ਸੀ ਕੋਈ ਹੋਰ ਆਰਗੂਮੈਂਟ ਹੋਣਾ ਸੀ ਨਹੀਂ ਦੇਖੋ ਆਰਗੂਮੈਂਟ ਤਾਂ ਇੱਕੋ ਹੀ ਹੈ ਕਿ ਇਹ ਪੰਜਾਬ ਦਾ ਹੈ ਸਾਰਾ ਕੁਝ ਔਰ ਜਿਸ ਤਰ੍ਹਾਂ ਇੱਥੇ ਕਿਹਾ ਗਿਆ ਹੈ
कि लीगली भी ये पंजाब का बनता है क्योंकि जी रीओरगनाइजेशन एक्ट है उस रिकगनाइज किया हो कि पंजाब का हिस्सा है तो लॉ है उस तो बाद जरा सारा कुछ होया पंजाब के नाल धक्का होया शुरू तो लेके अज तक और इस धक्के रिवर्स करना जरूरी है इस पक्षों भी ये पंजाब का हिस्सा बनता है जे किसी ने अपना विधानसभा वक्री बनानी है बना ले सारा हरियाणा उन्होंने कोल पिया है जिते मर्जी बना लैन वैसे पंचकूला तो नहीं बनाना चाहिए क्योंकि किसी ऐसी जगह पर होना चाहिए जी सारे हरियाणे केंद्र के विच होवे सेंटर के विच होवे सौखा होवे लोगों वास्ते आना जाना लेकिन यह जिहड़ा ये कह रहे हैं कि जी हुण असीं ये सारे दे सारे स्टैंड इस वास्ते लै रहे हैं लोग कि एक पार्टी ऐसी आई है जिसनों अपना मन अज तीन पता नहीं और अपने तौर के उत्ते वो अपना कुछ इस दे बारे नजरिया बना नहीं सके नहीं तो वरना यहोजा बयान देने की कड़ी लोड़ सी मुख्यमंत्री नूं कि जी सानू भी एक जगह दो भी थोड़े को असी तो इस नवी सरकार आई है जिस तरह हुण ही इत्थे जिक्र कीता गया मनपुर साहब ने भी किया ये जिहड़ा है ना सारा कुछ पंजाब दे बरखलाफ जा रहा है और हो सकता है कि केंद्र वाले जिहड़े जिस तरह हुण दूसरे सूबों के कर्नाटका महाराष्ट्र के और गोवा के कर रहे हैं इस तरह शायद कुछ इतने भी चल रहा है चलो इन्होंने इस तरह के चंडीगढ़ सवाल यही है वापस आ रहे एक फिर तुहाडा स्वागत कर रहे हूँ चंडीगढ़ ते पंजाब दा हक इन्ना वड्डा सवाल असीं कर रहे हां केंद्र वल्लों हरियाणा दी वक्री विधानसभा लई मंजूरी ते पंजाब कित्थे कसूता फसिया जयबंस जी एक बड़ा सधारण सवाल है सर जे विधानसभा दे विच इहदा इजलास सद्या जांदा उत्थे मता पाया जांदा बीजेपी दा स्टैंड की होगा सर मते दे हक विच जाओगे जां मते विरोध च जाओगे जयबंस जी बीजेपी दा स्टैंड बिल्कुल स्पष्ट कि मैं कहता हां जदों मता पाया जाएगा ते देखा जाएगा तीसरी बार कह रहे हैं बीजेपी पंजाब मते दे हक विच जाओगे जां विरोध च जाओगे सर क्योंकि जिहड़ी स्पेस जिहड़ी खाली हो रही है उन्हां नूं उहदे उत्ते क्लेम लगाना चाहीदा है अगर वह लगाते हैं तो अपना असी तो पंजाब के पिछे रहेगी साड़ी विधानसभा चंडीगढ़ च रहेगी बाद तो जाएगी नहीं नहीं सर जयबंस जी मेरा सवाल है मते के हक में जाओगे या विरोध जाओगे सर मैं तुम्हें दस दिता है ना कि सा बिल्कुल सा जो स्टैंड है वह स्पष्ट है चंडीगढ़ इज इंटीग्रल पार्ट ऑफ पंजाब जो तो पता पाया जाएगा उदो असि चिंतन करके डिसीजन लवेंगे कि चलो पीरमल साहब पंजाब बीजेपी के स्टैंड तो अकाली दल ठीक समझता है कि पंजाब बीजेपी का स्टैंड बड़ा वधिया है पीरमल साहब क्योंकि कांग्रेस का भी सेम स्टैंड है चंडीगढ़ साडा है पंजाब बीजेपी का भी यही स्टैंड है अकाली दल का भी यही स्टैंड है तो आम आदमी पार्टी भी यही कह रही है फिर विरोध कहता है पीरमल साहब सारे तुम एक प्लेटफॉर्म से खड़े हो देखो कर्नल साहब की बेबसी मैं समझ सकना गल आके सानू एक गल सारे के आप सारे पंजाबी हाँ एक गल समझनी पवेगी कि सानू इन्हां चीजां लई मुल किन्ना चुकाउणा पिया जिहड़े चंडीगढ़ पंजाब की जिहड़ी गल है इहदे उत्ते किन्ना खून वगिया किन्नी बर्बादी हुई है किन्ना कुछ होया मैं तो यह गल कहांगा कि कर्नल साहब वर्गे जिहड़े सुहिरद जिहड़े इन्हां दे स्पोक्स परसन ने तुसीं अपनी केंद्रीय लीडरशिप नूं समझाओ कि तुसीं देखो कि आपां कोई फॉर्मैलिटी वास्ते थोड़ा बैठे हां बीजेपी ने देखो हरियाणा दी चोणां नूं देखो जिहड़ियां चोणां दे चक्कर दे विच पहला पिछला जिहड़ा तुसीं मैं क्यों वार वार जिक्र करदा इतिहास नूं क्यों गल करदा उस संदर्भ दे विच क्यों गल कर रहा
चोणा करके ऐसा करते पे है बीजेपी नहीं खड़ा कर सकते बीजेपी ठीक करती पी मतलब देखो गल आम आदमी पार्टी हालात का बुलबुला है लेकिन जिहड़ी कांग्रेस है बीजेपी है श्रोमणी अकाली दल है जिहड़ियां इह पार्टियां ने इहनां नूं इस मसले दे उत्ते बहुत ज्यादा गंभीरता नाल विचार करन दी लोड़ हैगी है। ओह हालातां च उपजी पार्टी है अग्गे सक्सैस भी हो सकदी है बिलकुल ही उहदा जिहड़ा इक पासे तुसीं आ देखिया ही है बीते दिनी के देखो जो कोई अल्टरनेटिव नहीं सी साडी लीडरशिप दा फेलियर है के असीं सर बीजेपी दा इलैक्शन कार्ड नहीं गा सर बीजेपी दा इलैक्शन कार्ड नहीं गा सर हरियाणा दा पीरम साहब देखो बीजेपी बीजेपी नूं पंजाब दे विच भी सोचना चाहिए ना कि पंजाब बारे उह की करना चाहिए पंजाब बारे उहनां दे कोल की मास्टर प्लान है इत्थे इक पासे तां सुपने लैंदे कि असीं सरकारां बनावांगे दूसरे पासे इत्थे पंजाब दे नाल पैर पैर दे थ्रू हो रिहा उहदे बारे घट्टो घट्ट जिहड़े पंजाब दे बुलारे ने उहनां नूं खुल के बोलण दी लोड़ हैगी। चलो ठीक है अशफाक खड़ियाल कृपा करके संखेप विच मैनूं जवाब दिओ इह केंद्र सरकार दे एक्शन दा असर पंजाब ते की होऊगा मैं सारे मुद्दे कट्ठे गिनदा पिया बीबीएमबी बीएसएफ सिटको जड़े जड़े मुद्दे तुसीं सारे लोग गिना रहे हो मैं उन्हां सारे मुद्दे की गल कर रहा ਪੰਜਾਬ ਦਾ ਚੰਡੀਗੜ੍ਹ ਤੇ ਜਿਹੜਾ ਹੱਕ ਹੈ ਉਹ ਡਾਇਲੂਟ ਹੋ ਜਾਊਗਾ ਬਿਕੋਜ਼ ਇਹ ਏਜੰਸੀਜ਼ ਡਿਪਾਰਟਮੈਂਟਸ ਹੈ ਇੰਸਟੀਟਿਊਸ਼ਨਸ ਹੈ ਬਿਲਡਿੰਗਸ ਹੈ ਜੇ ਆਪਾਂ ਕਹਿੰਦੇ ਹਾਂ ਵੀ ਸਾਰਾ ਪੰਜਾਬ ਹੈ ਤੇ ਉਹ ਕਿਸੇ ਹੋਰ ਦੇ ਨਾਮ ਹੋ ਜੇ ਬਾਅਦ ਚ ਇੱਕ ਰੈਟੀਫਿਕੇਸ਼ਨ ਵੀ ਹੋ ਜੇ ਇਸ ਗੱਲ ਦੀ ਕਿ ਪੰਜਾਬ ਦਾ ਹੈਗਾ ਚੰਡੀਗੜ੍ਹ ਉਹ ਬਿਲਡਿੰਗਸ ਨੂੰ ਵਾਪਸ ਕਰਾਉਂਦੇ ਜਿਹੜੀ ਲੀਗੈਲਿਟੀ ਹੋਊਗੀ ਲੀਗਲ ਦਿੱਕਤਾਂ ਹੋਣਗੀਆਂ ਉਹ ਉਹਨਾਂ ਦਾ ਸਾਹਮਣਾ ਤਾਂ ਪੰਜਾਬ ਦੇ ਲੋਕਾਂ ਨੂੰ ਕਰਨਾ ਪੈਣਾ ਤੇ ਕਿਵੇਂ ਉਹਨਾਂ ਨੂੰ ਸੈਸ਼ੀਏਟ ਕਰਾਂਗੇ ਬਿਕੋਜ਼ ਐਟ ਦੀ ਐਂਡ ਆਫ ਦ ਡੇ ਸਭ ਨੂੰ ਪਤਾ ਹੈ ਕਿ ਜੁਡੀਸ਼ਰੀ ਦੇ ਵਿੱਚ ਪੈਂਡੈਂਸੀ ਬਹੁਤ ਹੈ ਸਾਲੋ ਸਾਲ ਲੱਕ ਜੂਗਾ ਕਿ ਸਾਲੋ ਸਾਲ ਕਿਵੇਂ ਵਾਪਸ ਲਵਾਂਗੇ ਉਹ ਜ਼ਮੀਨ ਕਿਵੇਂ ਵਾਪਸ ਲਵਾਂਗੇ ਉਹ ਪੰਜਾਬ ਯੂਨੀਵਰਸਿਟੀ ਕਿਵੇਂ ਵਾਪਸ ਲਵਾਂਗੇ ਉਹ ਹੱਕ ਜਿਹੜਾ ਪੁਲਿਸ ਦਾ ਹੈਗਾ ਜਿਹੜਾ ਆਪਣਾ ਬੀ ਐਸ ਐਫ ਦੀ ਇਹਨਾਂ ਨੇ ਜੁਰਿਸਡਿਕਸ਼ਨ ਇੱਥੇ ਵਧਾ ਦਿੱਤੀ ਆਪਣੇ ਸਟੇਟ ਦੇ ਵਿੱਚ ਘਟਾ ਦਿੱਤੀ ਦੂਜੀ ਗੱਲ ਇਹ ਹੈ ਕਿ ਬੀਜੇਪੀ ਨੂੰ ਮੈਂ ਇੱਕ ਗੱਲ ਪੁੱਛਦਾ ਕਿ ਤੁਸੀਂ ਕਹਿੰਦੇ ਹੋ ਕਿ ਪੰਜਾਬ ਦਾ ਜਿਹੜਾ ਚੰਡੀਗੜ੍ਹ ਤੇ ਹੱਕ ਹੈਗਾ ਅੰਡਰਸਟੂਡ ਲੇਕਿਨ ਜੇ ਮੈਂ ਉਦਾਹਰਨ ਦਵਾਂ ਵੀ ਕਾਰ ਤੁਹਾਡੀ ਹੋਵੇ ਉਹ ਚੋਰੀ ਹੋ ਜੇ ਉਹਤੋਂ ਬਾਅਦ ਤੁਸੀਂ ਇਹ ਵੀ ਨਾ ਕਹੋ ਵੀ ਚੋਰੀ ਹੋ ਗਈ ਇਹ ਵੀ ਨਾ ਕਹੋ ਵੀ ਮੇਰੀ ਸੀਗੀ ਕੋਈ ਧੱਕੇ ਨਾਲ ਲੈ ਗਿਆ ਤੇ ਨਾ ਮਤਲਬ ਇਹੀ ਹੈ ਨਾ ਤੁਸੀਂ ਝੂਠ ਬੋਲ ਰਹੇ ਹੋ ਐਟਲੀਸਟ ਮੇਕ ਸ਼ੋਰ ਕਰੋ ਕਿ ਤੁਸੀਂ ਇੱਕ ਪ੍ਰੋਟੈਸਟ ਜਤਾਓ ਤੁਸੀਂ ਮੇਕ ਸ਼ੋਰ ਕਰੋ ਵੀ ਤੁਸੀਂ ਹੁਣ ਜੈਵਨ ਸਾਹਿਬ ਤੁਸੀਂ ਇਹ ਤਾਂ ਕਹਿਤਾ ਮੈਨੂੰ ਇਹ ਗੱਲ ਦਾ ਜਵਾਬ ਦੇ ਦਿਓ ਵੀ ਪੰਜਾਬ ਦਾ ਚੰਡੀਗੜ੍ਹ ਤੇ ਹੱਕ ਹੈਗਾ ਬਟ ਜਿਹੜਾ ਜਿਹੜੀ ਜ਼ਮੀਨ ਦਿੱਤੀ ਗਈ ਹੈ ਹਰਿਆਣੇ ਨੂੰ ਔਰ ਵਿਧਾਨ ਸਭਾ ਕੀ ਉਹ ਦੇਣੀ ਠੀਕ ਹੈ ਜਾਂ ਨਹੀਂ ਠੀਕ ਹੈ ਦੱਸ ਦਿਓ ਬੀਜੇਪੀ ਪੰਜਾਬ ਦਾ ਇੱਥੇ ਕੌਮੀ ਜਿਹੜੀਆਂ ਮਜਬੂਰੀ ਹੈਗੀ ਮੈਨੂੰ ਪਤਾ ਜੀ ਤੁਹਾਡੇ ਸਾਰੇ ਸਾਹਮਣੇ ਹੈ ਗੁਰਤੇਜ ਸਿੰਘ ਜੀ ਸਰ ਇਹ ਲੱਗਦਾ ਹੋ ਸਕਦਾ ਇਹ ਸਵਾਲ ਮੇਰਾ ਤੁਹਾਨੂੰ ਪਸੰਦ ਨਾ ਆਵੇ ਗੁਰਤੇਜ ਸਿੰਘ ਜੀ ਮੈਨੂੰ ਲੱਗਦਾ ਪੰਜਾਬ ਨੂੰ ਉਸ ਸਟੇਜ ਤੇ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿੱਥੇ ਪੰਜਾਬ ਵਿਦਰੋਹ ਦੀ ਸਥਿਤੀ ਵਿੱਚ ਖੜਾ ਹੋਵੇ ਤੇ ਪੋਲੀਟੀਸ਼ੀਅਨ ਹੈ ਜਿਹੜੀ ਪੋਲਿਟਿਕਸ ਹੈ ਉਦੋਂ ਬਾਅਦ ਵੋਟਾਂ ਬਟੋਰੇ ਗੁਰਤੇਜ ਸਿੰਘ ਜੀ ਪਤਾ ਨਹੀਂ ਮੈਨੂੰ ਕਿਉਂ ਇਹ ਲੱਗਦਾ ਪਿਆ ਹੋ ਸਕਦਾ ਮੇਰਾ ਸਵਾਲ ਗਲਤ ਹੋਵੇ ਮੈਨੂੰ ਤੁਸੀਂ ਕਾਊਂਟਰ ਕਰ ਦਿਓ ਸਰ ਗੁਰਤੇਜ ਸਿੰਘ ਜੀ ਨਹੀਂ ਨਹੀਂ ਬਿਲਕੁਲ ਤੁਹਾਡਾ ਸਵਾਲ ਬਿਲਕੁਲ ਸਹੀ ਹੈ ਔਰ ਪੰਜਾਬ ਦੇ ਨਾਲ ਇਸ ਤਰ੍ਹਾਂ ਦੀਆਂ ਖੇਡਾਂ 1947 ਦੇ ਵਿੱਚ ਸ਼ੁਰੂ ਹੋ ਗਈਆਂ ਸੀ ਲਗਾਤਾਰ ਚੱਲ ਰਹੀਆਂ ਹਨ ਅੱਜ ਵੀ ਇਹੀ ਕੁਛ ਹੋ ਰਿਹਾ ਹੈ ਕਿ ਪੰਜਾਬ ਨੂੰ ਕਿਸੇ ਨਾ ਕਿਸ ਤਰ੍ਹਾਂ ਨਾਲ ਐਸੀ ਸਥਿਤੀ ਦੇ ਵਿੱਚ ਲਿਆਂਦਾ ਜਾਵੇ ਕਿ ਇਹ ਥੋੜਾ ਵਿਦਰੋਹੀ ਸੁਰ ਅਪਣਾਏ ਤੇ ਫਿਰ ਇਸ ਨੂੰ ਦਬਾਇਆ ਜਾਵੇ ਔਰ ਇਸ ਦੇ ਉੱਤੇ ਫਿਰ ਇੱਕ ਇਹ ਮੁੱਦਾ ਬਣਾ ਕੇ ਤੇ ਸਾਰੇ ਹਿੰਦੁਸਤਾਨ ਦੇ ਵਿੱਚ ਵੋਟਾਂ ਲਈਆਂ ਜਾਣ ਇਹ ਸਾਡੇ ਨਾਲ ਖੇਡਾਂ ਕਈ ਵਾਰੀ ਹੋ ਚੁੱਕੀਆਂ ਇਹੋ ਹੀ ਖੇਡ ਦੋ ਤਿੰਨ ਵਾਰੀ ਸਾਡੇ ਪਿਛਲੇ ਸਮਿਆਂ ਚ ਹੋ ਚੁੱਕੀ ਹੈ ਲੇਕਿਨ ਸਾਡੇ ਕੋਲੇ ਇਸ ਵੇਲੇ ਜਿਹੜੀ ਤ੍ਰਾਸਦੀ ਹੈ ਉਹ ਇਹ ਹੈ ਕਿ ਜਿਹੜੀ ਜਿਹੜੀ ਨਵੀਂ ਪਾਰਟੀ ਆ ਉਸ ਦੀਆਂ ਜੜ੍ਹਾਂ ਕਿਤੇ ਨਹੀਂ ਹਨ
ਜਿਹੜੀਆਂ ਪੁਰਾਣੀਆਂ ਪਾਰਟੀਆਂ ਹਨ ਉਹਨਾਂ ਦੇ ਨਾਲੋਂ ਲੋਕ ਟੁੱਕ ਚੁੱਕੇ ਨੇ। ਜੇ ਜੇ ਇਸ ਪੰਜਾਬ ਦੇ ਨੌਜਵਾਨ ਇੱਕ ਨਵੀਂ ਪਾਰਟੀ ਸਿਰਜ ਸਕਦੇ ਨੇ ਜਿਹੜੀ ਕਿ ਪੰਜਾਬ ਦੇ ਹੱਕਾਂ ਦੇ ਵਾਸਤੇ ਗੱਲ ਕਰੇ ਔਰ ਡੈਮੋਕਰੈਟਿਕ ਪਾਰਟੀ ਹੋਵੇ ਲੋਕ ਰਾਜੀ ਲੀਹਾਂ ਦੇ ਉੱਤੇ ਸਿਰਜ ਸਕਦੇ ਨੇ ਤਾਂ ਉਹ ਸਾਡਾ ਜਵਾਬ ਦੇ ਸਕਦੀ ਹੈ ਇਹਨਾਂ ਨੂੰ। ਇਸ ਤੋਂ ਇਲਾਵਾ ਕੋਈ ਵੀ ਜਵਾਬ ਕਿਸੇ ਪਾਸੇ ਤੋਂ ਨਹੀਂ ਆਏਗਾ ਔਰ ਕੇਂਦਰ ਆਪਣੀ ਮਨਮਾਨੀ ਕਰੇਗਾ। ਗੁਰਦੇਵ ਸਿੰਘ ਜੀ ਹੱਲ ਕੀ ਤੁਸੀਂ ਦੇਖਦੇ ਹੋ, ਨਵੀਂ ਪਾਰਟੀ ਹੱਲ ਦੇਖਦੇ ਹੋ ਜਾਂ ਇਜਲਾਸ ਸੱਦਣਾ ਚਾਹੀਦਾ ਉਹ ਹੱਲ ਦੇਖਦੇ ਹੋ, ਸਰਵ ਪਾਰਟੀ ਬੈਠਕ ਹੋਣੀ ਚਾਹੀਦੀ, ਕੀ ਹੱਲ ਦੇਖਦੇ ਹੋ ਗੁਰਦੇਵ ਸਿੰਘ? ਨਹੀਂ, ਇਸ ਦੇ ਵਿੱਚ ਸਾਰੇ ਨੌਜਵਾਨ ਜਿਹੜੇ ਹੁਣ ਇੰਨੇ ਐਜੂਕੇਟਿਡ ਹਨਗੇ ਔਰ ਬੜੇ ਬੜਾ ਰੋਲ ਇਹਨਾਂ ਦਾ ਰਿਹਾ ਪਿਛਲੇ ਸਮਿਆਂ ਦੇ ਵਿੱਚ। ਕਿਸਾਨ ਲੋਕ ਵੀ ਦੇਖੋ ਕਿੰਨੀ ਕਿੰਨਾ ਜ਼ੁਲਮ ਸਹਿ ਕੇ ਉੱਥੇ ਕਰਦੇ ਰਹੇ ਪ੍ਰੋਟੈਸਟ। ਇਹਨਾਂ ਸਾਰਿਆਂ ਨੂੰ ਮਿਲ ਕੇ ਇੱਕ ਨਵੀਂ ਪਾਰਟੀ ਸਿਰਜਣੀ ਚਾਹੀਦੀ ਹੈ ਜਿਹੜੀ ਕਿ ਪੰਜਾਬ ਦੀ ਪਾਰਟੀ ਹੋਵੇ, ਪੰਜਾਬ ਵਾਸਤੇ ਲੜੇ ਔਰ ਪੰਜਾਬ ਦੇ ਮੁੱਦਿਆਂ ਨੂੰ ਦੁਬਾਰੇ ਤੋਂ ਉਹ ਖੋਲੇ ਔਰ ਕਹੇ ਕਿ ਸਾਡੇ ਨਾਲ ਇਨਸਾਫ਼ ਨਹੀਂ ਹੋਇਆ ਸ਼ੁਰੂ ਤੋਂ ਲੈ ਕੇ ਅੱਜ। ਤੁਸੀਂ ਅਕਾਲੀ ਦਲ ਨੂੰ ਮਨਫੀ ਕਰਕੇ ਦੇਖਦੇ ਪਏ ਹੋ ਗੁਰਦੇਵ ਸਿੰਘ ਜੀ? ਅਕਾਲੀ ਦਲ ਨੂੰ ਮਨਫੀ ਕਰਕੇ ਦੇਖਦੇ ਪਏ ਹੋ ਤੁਸੀਂ? ਅਕਾਲੀ ਦਲ ਦੇ ਪੱਲੇ ਜੇ ਕੁਛ ਹੁੰਦਾ ਤਾਂ ਕਿੰਨੇ 15 ਸਾਲ ਤੱਕ ਪਿਛਲੇ ਸਮਿਆਂ ਦੇ ਵਿੱਚ ਪਾਵਰ ਦੇ ਵਿੱਚ ਰਹਿ ਚੁੱਕੇ। ਚਲੋ, ਮੇਰੇ ਕੋਲ ਵਕਤ ਨਹੀਂ ਹੁਣ। ਬੀਜੇਪੀ ਦੇ ਨਾਲ ਇਹਨਾਂ ਦੀ ਭਾਈਵਾਲੀ ਸੀ, ਉਹਨਾਂ ਦੇ ਐਲਾਨ ਹੋ ਚੁੱਕਿਆ ਸੀ ਵੀ ਪੰਜਾਬ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਏਗਾ ਤੇ ਫੇਰ ਵੀ ਇੰਪਲੀਮੈਂਟ ਨਹੀਂ ਕਰਵਾ ਸਕੇ, ਚੂੰ ਚਾਂ ਵੀ ਨਹੀਂ ਕੀਤੀ, ਆਵਾਜ਼ ਵੀ ਨਹੀਂ ਕੱਢ ਸਕੇ, ਤਾਂ ਹੁਣ ਇਹਨਾਂ ਦੇ ਉੱਤੇ ਕੀ ਭਰੋਸਾ ਕਰੀਏ? ਚਲੋ, ਮੇਰੇ ਕੋਲ ਵਕਤ ਨਹੀਂ ਹੈ। ਬਹੁਤ ਧੰਨਵਾਦ ਗੁਰਤੇਜ ਸਿੰਘ ਤੁਹਾਡਾ, ਕਰਨਲ ਸਿੰਘ ਪੀਰ ਮੈਂ ਤੁਹਾਡਾ ਬਹੁਤ ਧੰਨਵਾਦ, ਮਿਸਟਰ ਖੜਿਆਲ ਤੁਹਾਡਾ ਬਹੁਤ ਧੰਨਵਾਦ, ਕਰਨਲ ਜੈਵੰਤ ਸਿੰਘ ਤੁਹਾਡਾ ਬਹੁਤ ਧੰਨਵਾਦ। ਪੰਜਾਬ ਹਰਿਆਣਾ ਤੇ ਚੰਡੀਗੜ੍ਹ, ਬਹੁਤ ਸਾਰੇ ਸਵਾਲ ਹੈ। ਹੁਣ ਚੰਡੀਗੜ੍ਹ ਤੇ ਪੰਜਾਬ ਦਾ ਹੱਕ ਕਿੰਨਾ? ਇਸ ਸਵਾਲ ਦੇ ਨਾਲ ਡਿਬੇਟ ਇੱਥੇ ਸਮਾਪਤ ਹੋ ਰਹੀ ਹੈ ਕਿ ਜਿਹੜੀ ਖੇਤਰੀ ਪਾਰਟੀਆਂ ਤੇ ਜਿਹੜੀਆਂ ਰਵਾਇਤੀ ਪਾਰਟੀਆਂ ਉਹਨਾਂ ਤੋਂ ਗੁਰਤੇਜ ਸਿੰਘ ਹਰਾਂ ਦਾ ਵਿਸ਼ਵਾਸ ਉੱਠ ਚੁੱਕਿਆ ਅਤੇ ਇੱਕ ਨਵੀਂ ਧੇਰਾ ਜਿਹੜੀ ਆਉਣੀ ਚਾਹੀਦੀ ਗੁਰਤੇਜ ਸਿੰਘ ਹਰੀ ਕਹਿ ਰਹੇ ਆ। ਪਰ ਨਾਲ ਹੀ ਉਹ ਕਹਿੰਦੇ ਆ ਕਿ ਪੁਨਰਗਠਨ ਐਕਟ ਬਾਰੇ ਮੁੜ ਤੋਂ ਵਿਚਾਰ ਹੋਣਾ ਚਾਹੀਦਾ, ਸਦਨ ਦਾ ਇਜਲਾਸ ਸੱਦ ਕੇ ਕੋਈ ਹੱਲ ਹੋਣਾ ਚਾਹੀਦਾ। ਬਹੁਤ ਸਾਰੇ ਸਵਾਲ ਹੈ, ਪਰ ਇਹਨਾਂ ਸਵਾਲਾਂ ਦੇ ਵਿਚਾਲੇ ਕੀ ਇਸ ਦੇ ਉੱਤੇ ਕਾਨੂੰਨੀ ਚੁਣੌਤੀ ਦਿੱਤੀ ਜਾ ਸਕਦੀ ਹੈ ਜਾਂ ਇਹ ਪੂਰਾ ਅਤੇ ਪੂਰਾ ਸਿਆਸੀ ਮੁੱਦਾ, ਇਸ ਨੂੰ ਸਿਆਸਤ ਦੇ ਚਸ਼ਮੇ ਨਾਲ ਹੀ ਦੇਖਣਾ ਪਵੇਗਾ। ਪਰ ਚੰਡੀਗੜ੍ਹ ਦਾ ਸਵਾਲ ਦਿਨੋ ਦਿਨ ਵੱਡਾ ਹੁੰਦਾ ਜਾਵੇਗਾ ਅਤੇ ਇਸ ਸਵਾਲ 'ਤੇ ਬਹਿਸ ਵੱਡੀ ਹੁੰਦੀ ਜਾਵੇਗੀ। ਆਮ ਆਦਮੀ ਪਾਰਟੀ ਸਪੋਕਸਪਰਸਨ ਇਸ ਬਹਿਸ ਵਿੱਚ ਨਹੀਂ ਸੀ। ਇੰਤਜ਼ਾਰ ਕਰਾਂਗੇ ਅਗਲੀ ਬਹਿਸ ਵਿੱਚ ਹੋਵੇ ਅਤੇ ਚੰਡੀਗੜ੍ਹ 'ਤੇ ਆਪਣਾ ਸਟੈਂਡ ਸਪਸ਼ਟ ਕੀਤਾ ਜਾਵੇ। ਬਹੁਤ ਧੰਨਵਾਦ।